वाहिगुरु जी का खालसा, वाहिगुरु जी की फतेह। संगत जी, अज के प्रोग्राम विच आप सब का बहुत बहुत स्वागत है। वीरवार को तकरीबन हर बारी इतिहास का कोई पन्ना साढ़े सामने आता तो सतजिंदर सिंह जी इस मैं कहांगा भी महकमे उन्होंने चल रहे प्रोग्राम पिछले 3 किश्तां विच उन्होंने तेजा सिंह समुंदरी उन्होंने जीवन वृतांत की गल की। संगत जी, ये वह महापुरख होए ने जिवें असी इन्हां दे जीवन बारे जो कुछ हुण तक सुने कि छोटी उम्र सी, सिर्फ 44 साल की उन्होंने उम्र सी, उहदे च उन्होंने किन्ना कुछ काम किया कि अज तक असी उन्होंने नाम लै रहे हैं। और इको एक ऐसी शख्सियत है तेजा सिंह समुंदरी जिन्हां दे नां ते दरबार साहब कॉम्पलैक्स दे विच ये जिहड़ा हाल है वह बने उन्हां दे नां ते, एक बड़ी विलक्षण गल है, होर किसी के नां तक नहीं है। तो ऐसे महापुरख जिहड़े साडे होए ने जिन्हां ने अपना समां अपना जीवन सब कुछ जिहड़ा वह पंथ लिखे लाया। अज दे जमाने च ते इहो जिहियां शख्सियतां लभणियां बड़ियां मुश्किल हैं क्योंकि पदार्थवाद ने सब नूं अपनी हनेरी विच लै आंदा। तो सतगुरु सच्चे पातशाह कृपा करन सारी संगत नूं उहनां दे जीवन तो सानूं कुछ प्रेरणा मिले ते जिंदगी दे जिहड़े बाकी सवास ने असीं वी कुछ पंथ लई कौम लई काम कर सकीए पॉजिटिव। तो खैर, मैं बेनती कर रहा वीर तजिंदर सिंह जी नूं कि वह इस चैप्टर की जिहड़ी खीरली लड़ी है वह अज साडे सामने रखणगे। सतजिंदर सिंह जी, वाहिगुरु जी का खालसा, वाहिगुरु की। एक ओंकार सतनाम करता पुरख निर्भव निर्वैर अकाल मूरत अजूनी सैभं गुर प्रसाद। वाहगुरु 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 वाहिगुरु जी का खालसा, वाहिगुरु जी की फतेह। सिख मिशनरी कॉलेज लुधियाना की गुरमत क्लास यूएसए दे विच देश प्रदेशों तो जुड़े हुए वीर और भैणों नूं जी आया कहिंदा होया आप जी पासों अज दे जो विचार हन उहनूं आरंभ करन दी आप पासों असीस मंगदा हाँ। आओ अज दे विचार दे नाल जुड़िए। जथेदार तेजा सिंह जी समुद्री जिन्हां दे बारे अगे आप जी दे नाल 3 वारी विचारां कीतियां हन, उन्हां दा इन्ना जीवन महान है कि उन्हां जीवन दे बारे जिन्ना भी कुछ कहा जाए उन्ना घट है कि केवल 44 साल ते 5-6 महीने की उम्र के अंदर ही उन्होंने अपने जीवन में इन्ने मारके मारे हैं, इन्ने अचीवमेंट्स कीतियां हैं, कौम वास्ते इन्ना संघर्ष किया है और इन्नी प्राप्तियां कीतियां हैं, वो शायद इन्हों के ही हिस्से आई हैं। और दिल दे इन्ने खुले सन, इन्ने बलिदानी सन, त्यागी सन और इन्ने हिम्मत वाले सन कि किसी भी सिचुएशन के अंदर कभी भी हिम्मत हारे नहीं और कौम नूं सुचेजी जिहड़ी है अगवाई दित्ती है। किसी तरीके का भी कोई मोर्चा रहा है जिन्नी देर इन्हां दी जिंदगी रही है उस दे विच ए हीरो दे तरीके नाल ही अगे वध करके इन्हां ने संघर्ष किया है और उस संघर्ष सदका ही इन्हां दा नवेकला स्थान जिहड़ा है वह पंथ दे विच है और उस स्थान करके ही अज असीं उन्हां नूं याद कर रहे हैं, उन्हां दे बारे विचारां कर रहे हैं। ते सच्चे पातशाह अगे अरदास बेनती है कि सच्चे पातशाह जी उन्हां दे चले हुए रस्तियां दे उपर सानू चलन दी जिहड़ी है वह कफायत बख्शन, सानू हिम्मत बख्शन कि असी उन्हां द्वारा दिखाई हुई हिम्मत जिहड़ी है उस नूं बरकरार रख सकीए। और जिस तरीके नाल उन्होंने संघर्ष किया है अपने जीवन के अंदर, असी भी उन्हां तों सीध लै करके जिहड़े कौमी मसले साडे सामने हैं असी भी दलेरी नाल उन्हां मसलियां नूं हल करन वास्ते अपना योगदान पाईए।
मैं वीर एम पी सिंह जी नूं बेनती करांगा कि जो उन्होंने फोटो भेजियां हन ਉਹ ਜਦੋਂ ਵੀ ਉਸ ਬਾਰੇ ਵਿਚਾਰ ਆਵੇ ਤਾਂ ਆਪ ਜੀ ਜ਼ਰੂਰ ਸੰਗਤਾਂ ਨੂੰ ਉਹਨਾਂ ਦੇ ਨਾਲ ਜਾਣ ਪਛਾਣ ਕਰਵਾ ਦੇਣਾ ਜੀ। ਤੋ ਅੱਜ ਅਸੀਂ ਵਿਚਾਰ ਕਰ ਰਹੇ ਹਾਂ ਕਿ ਗੁਰੂ ਕੇ ਬਾਗ ਦੇ ਮੋਰਚੇ ਦੇ ਵਿੱਚ ਜਿਵੇਂ ਪਿਛਲੇ ਮੋਰਚੇ ਲੱਗੇ ਹਨ, ਨਨਕਾਣਾ ਸਾਹਿਬ ਦਾ ਮੋਰਚਾ ਹੈ ਔਰ ਹੋਰ ਮੋਰਚੇ ਲੱਗੇ ਹਨ ਪੰਥ ਦੇ ਵਿੱਚ, ਕਿਵੇਂ ਉਹਨਾਂ ਨੇ ਅਗਵਾਈ ਕੀਤੀ ਹੈ। ਤੋ ਅੱਜ ਇਹ ਗੁਰੂ ਕਾ ਬਾਗ ਦਾ ਮੋਰਚਾ ਹੈ ਜਿਹਦੇ ਉਹਨਾਂ ਨੂੰ ਸੰਗਤਾਂ ਨੇ ਬੜੇ ਪਿਆਰ ਦੇ ਨਾਲ ਉਹਨੂੰ ਹੀਰੋ ਦੇ ਤੌਰ ਦੇ ਉੱਪਰ ਯਾਦ ਕੀਤਾ ਹੈ। ਅੱਜ ਉਹਨਾਂ ਦਾ ਆਪ ਜੀ ਦੇ ਨਾਲ ਜ਼ਿਕਰ ਕਰਾਂਗੇ ਕਿ ਗੁਰੂ ਕਾ ਬਾਗ ਤਹਿਸੀਲ ਅਜਨਾਲੇ ਵਿੱਚ ਅੰਮ੍ਰਿਤਸਰੋਂ 13 ਮੀਲ ਦੀ ਵਿਰ 'ਤੇ ਇੱਕ ਇਤਿਹਾਸਕ ਗੁਰਦੁਆਰਾ ਹੈ। 1920-21 ਵਿੱਚ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਹੋਣ ਸਮੇਂ ਇਸ ਗੁਰਦੁਆਰੇ ਦਾ ਮਹੰਤ ਸੁੰਦਰਦਾਸ ਸੀ। ਉਹ ਬੜਾ ਆਚਰਣਹੀਨ ਅਤੇ ਨਨਕਾਣਾ ਸਾਹਿਬ ਦੇ ਮਹੰਤ ਵਾਂਗ ਆਯਾਸ਼ ਸੀ। ਇਲਾਕੇ ਦੀ ਸੰਗਤ ਨੂੰ ਉਸਦੇ ਵਿਰੁੱਧ ਕਈ ਸ਼ਿਕਾਇਤਾਂ ਸਨ। ਲੋਕਾਂ ਨੇ ਉਹ ਸ਼ਿਕਾਇਤਾਂ ਸ਼੍ਰੋਮਣੀ ਕਮੇਟੀ ਨੂੰ ਲਿਖ ਭੇਜੀਆਂ। ਜਨਵਰੀ 1921 ਵਿੱਚ ਸ਼੍ਰੋਮਣੀ ਕਮੇਟੀ ਨੇ ਸਰਦਾਰ ਦਾਨ ਸਿੰਘ ਵਿਛੋਆ, ਪ੍ਰਧਾਨ ਜ਼ਿਲ੍ਹਾ ਗੁਰਦੁਆਰਾ ਕਮੇਟੀ ਦੀ ਡਿਊਟੀ ਲਾਈ ਕਿ ਉਹ ਮਹੰਤ ਸੁੰਦਰਦਾਸ ਨੂੰ ਆਪਣਾ ਚਾਲ ਚੱਲਣ, ਸਵਾਰਨ ਅਤੇ ਗੁਰਦੁਆਰੇ ਦਾ ਪ੍ਰਬੰਧ ਠੀਕ ਕਰਨ ਲਈ ਕਹੇ। 31 ਜਨਵਰੀ 1921 ਨੂੰ ਗੁਰੂ ਕੇ ਬਾਗ ਵਿੱਚ ਬੜਾ ਭਾਰੀ ਦੀਵਾਨ ਲੱਗਾ, ਜਿਸ ਵਿੱਚ ਸਰਦਾਰ ਦਾਨ ਸਿੰਘ ਵਿਛੋਆ ਅਤੇ ਸੰਗਤ ਨੇ ਹੇਠ ਲਿਖੀਆਂ ਸ਼ਰਤਾਂ ਮਹੰਤ ਨੂੰ ਮੰਨਣ ਲਈ ਕਹੀਆਂ। ਇਹ ਸ਼ਰਤਾਂ ਜਿਹੜੀਆਂ ਹਨ ਬੜੀਆਂ ਇੰਪੋਰਟੈਂਟ ਹਨ। ਅਸੀਂ ਵੀ ਇਹਨਾਂ ਦਾ ਧਿਆਨ ਦੇਈਏ ਕਿ ਉਸ ਵੇਲੇ ਦੇ ਜਿਹੜੇ ਹਾਲਾਤ ਸਨ ਉਹ ਬਹੁਤ ਹੀ ਮਾੜੇ ਸਨ ਮਹੰਤਾਂ ਦੇ। ਉਹ ਉਹਨਾਂ ਦਾ ਕਰੈਕਟਰ ਬਹੁਤ ਹੀ ਇੱਕ ਸਿੱਖ ਵਰਗਾ ਵੀ ਨਹੀਂ ਸੀ, ਨੀਵੇਂ ਪੱਧਰ ਦਾ ਸੀ। ਪਰ ਉਹ ਮਹੰਤ ਦੀ ਜਿਹੜੀ ਹੈ ਪੋਜੀਸ਼ਨ ਨੂੰ ਪ੍ਰਾਪਤ ਹੋਏ ਸਨ। ਮਹੰਤ ਸੁੰਦਰਦਾਸ ਜੋ ਪਹਿਲੀ ਸ਼ਰਤ ਸੀਗੀ ਕਿ ਮਹੰਤ ਸੁੰਦਰਦਾਸ ਕਿਸੇ ਇਸਤਰੀ ਨਾਲ ਅਯੋਗ ਸੰਬੰਧ ਨਾ ਰੱਖੇ, ਕਿਸੇ ਇੱਕ ਨਾਲ ਸ਼ਾਦੀ ਕਰ ਲਵੇ। ਇਸ ਪਹਿਲੀ ਸ਼ਰਤ ਤੋਂ ਇਹ ਪਤਾ ਲੱਗਦਾ ਹੈ ਕਿ ਮਹੰਤ ਸੁੰਦਰਦਾਸ ਦੇ ਕਈ ਇਸਤਰੀਆਂ ਦੇ ਨਾਲ ਅਯੋਗ ਸੰਬੰਧ ਸਨ। ਔਰ ਦੂਸਰਾ ਸੀ ਕਿ ਅੰਮ੍ਰਿਤ ਛੱਕ ਕੇ ਸਿੰਘ ਸੱਜ ਜਾਵੇ ਅਤੇ ਸ਼੍ਰੋਮਣੀ ਕਮੇਟੀ ਦੇ ਅਧੀਨ ਹੋ ਕੇ ਸੇਵਾ ਕਰੇ। ਸੋ ਇਹ ਦੋ ਸ਼ਰਤਾਂ ਜਿਹੜੀਆਂ ਹਨ ਉਹ ਸਰਦਾਰ ਦਾਨ ਸਿੰਘ ਜੀ ਨੇ, ਜੋ ਪ੍ਰਧਾਨ ਜ਼ਿਲ੍ਹਾ ਗੁਰਦੁਆਰਾ ਕਮੇਟੀ ਦੇ ਸਨ, ਉਹਨਾਂ ਦੀ ਲਗਾਈ ਗਈ। ਤੋ ਮਹੰਤ ਨੇ ਦੀਵਾਨ ਵਿੱਚ ਇਹ ਸ਼ਰਤਾਂ ਪ੍ਰਵਾਨ ਕਰ ਲਈਆਂ ਅਤੇ ਇੱਕ ਸੰਧੀ ਪੱਤਰ ਉੱਤੇ ਦਸਤਖਤ ਕਰ ਦਿੱਤੇ। ਇਸੇ ਦੀਵਾਨ ਵਿੱਚ ਗੁਰਦੁਆਰੇ ਦੇ ਪ੍ਰਬੰਧ ਲਈ 11 ਮੈਂਬਰੀ ਕਮੇਟੀ ਬਣਾਈ ਗਈ, ਜਿਸ ਦੇ ਪ੍ਰਧਾਨ ਸਰਦਾਰ ਦਾਨ ਸਿੰਘ ਵਿਛੋਆ ਅਤੇ ਸਕੱਤਰ ਸਰਦਾਰ ਇੰਦਰ ਸਿੰਘ ਜੀ ਥਾਪੇ ਗਏ। ਉਹ ਫੈਸਲੇ ਅਨੁਸਾਰ ਮਹੰਤ ਨੇ 4 ਫਰਵਰੀ 1921 ਨੂੰ ਅਕਾਲ ਤਖ਼ਤ ਹਾਜ਼ਰ ਹੋ ਕੇ ਅੰਮ੍ਰਿਤ ਛੱਕ ਲਿਆ ਅਤੇ ਇੱਕ ਇਸਤਰੀ ਨਾਲ ਆਨੰਦ ਵੀ ਪੜਾ ਲਿਆ। ਨਨਕਾਣੇ ਸਾਹਿਬ ਦੇ ਸਾਕੇ ਪਿੱਛੋਂ ਸਰਕਾਰ ਦੀ ਨੀਤੀ ਸਿੱਖਾਂ ਵਿਰੁੱਧ ਵੇਖ ਕੇ ਮਹੰਤ ਨੇ ਆਪਣਾ ਵਤੀਰਾ ਬਦਲ ਲਿਆ। ਮਹੰਤ ਦਾ ਵਤੀਰਾ ਬਦਲਿਆ ਵੇਖ ਕੇ 23 ਅਗਸਤ 1921 ਨੂੰ ਤਕਰੀਬਨ ਫਰਵਰੀ ਤੋਂ ਔਰ ਅਗਸਤ 6 ਮਹੀਨੇ ਦੀ ਗੱਲ ਹੁੰਦੀ ਹੈ, ਲੇਕਿਨ 6 ਮਹੀਨੇ ਦੇ ਅੰਦਰ ਹੀ ਉਸ ਮਹੰਤ ਨੇ ਆਪਣਾ ਵਤੀਰਾ ਗਿਰਗਿਟ ਮੰਗਣ ਬਦਲ ਲਿਆ। ਮਹੰਤ ਦਾ ਵਤੀਰਾ ਬਦਲਿਆ ਵੇਖ ਕੇ 23 ਅਗਸਤ 1921 ਨੂੰ ਸ਼੍ਰੋਮਣੀ ਕਮੇਟੀ ਨੇ ਸਰਦਾਰ ਦਾਨ ਸਿੰਘ ਦੀ ਜਥੇਦਾਰੀ ਹੇਠ ਇੱਕ ਜਥਾ ਗੁਰੂ ਕੇ ਬਾਗ ਦਾ ਪ੍ਰਬੰਧ ਸੰਭਾਲਣ ਲਈ ਭੇਜਿਆ। ਹੋ ਚੁੱਕੇ ਸੰਧੀ ਪੱਧਰ ਅਨੁਸਾਰ ਇਹ ਕਾਰਵਾਈ ਹਰ ਤਰ੍ਹਾਂ ਯੋਗ ਸੀ, ਪਰੰਤੂ ਮਹੰਤ ਨੇ ਸੁਪਰਡੈਂਟ ਪੁਲਿਸ ਮਿਸਟਰ ਮੈਕਫਰਸਨ ਪਾਸ ਸ਼ਿਕਾਇਤ ਕਰ ਦਿੱਤੀ। ਉਸਨੇ ਅਮਨ ਕਾਇਮ ਰੱਖਣ ਲਈ ਕੁਝ ਸਿਪਾਹੀ ਗੁਰੂ ਕਾ ਬਾਗ ਭੇਜ ਦਿੱਤੇ। ਸਿੰਘਾਂ ਵੱਲੋਂ ਕੀਤਾ ਗਿਆ ਕਬਜ਼ਾ ਜਾਇਜ਼ ਸਾਬਤ ਹੋਣ ਉੱਤੇ ਮੈਕਫਰਸਨ ਨੇ 5 ਸਤੰਬਰ 1921 ਨੂੰ ਇੱਕ ਚਿੱਠੀ ਸ਼੍ਰੋਮਣੀ ਕਮੇਟੀ ਨੂੰ ਇਸ ਮਤਲਬ ਦੀ ਲਿਖੀ ਕਿ ਮੈਂ ਗੁਰੂ ਕੇ ਬਾਗ ਵਿੱਚੋਂ ਪੁਲਿਸ ਹਟਾਉਣਾ ਚਾਹੁੰਦਾ ਹਾਂ, ਜੇ ਕਮੇਟੀ ਨੂੰ ਪੁਲਿਸ ਦੀ ਲੋੜ ਹੋਵੇ ਤਾਂ ਮੈਨੂੰ ਇਤਲਾਹ ਦੇਵੇ। ਉਸ ਸੂਰਤ ਵਿੱਚ ਪੁਲਿਸ ਦਾ ਖਰਚ ਸ਼੍ਰੋਮਣੀ ਕਮੇਟੀ ਨੂੰ ਦੇਣਾ ਪਵੇਗਾ। ਇਸ ਦੇ ਉੱਤਰ ਵਿੱਚ ਸ਼੍ਰੋਮਣੀ ਕਮੇਟੀ ਨੇ 9 ਸਤੰਬਰ 1921 ਨੂੰ ਮੈਕਫਰਸਨ ਨੂੰ ਲਿਖ ਭੇਜਿਆ ਕਿ ਸਾਨੂੰ ਗੁਰੂ ਕਾ ਬਾਗ ਲਈ ਪੁਲਿਸ ਦੀ ਕੋਈ ਲੋੜ ਨਹੀਂ, ਤੁਸੀਂ ਕਿਰਪਾ ਕਰਕੇ ਪੁਲਿਸ ਹਟਾ ਲਓ। ਮਹੰਤ ਨੇ ਗੁਜ਼ਾਰੇ ਲਈ ਸ਼੍ਰੋਮਣੀ ਕਮੇਟੀ ਨਾਲ ਚਿੱਠੀ ਪੱਤਰ ਕੀਤਾ।
उसके केस का निपटारा करने लई सरदार तेजा सिंह समुद्री जी, सरदार गुरचरण सिंह ते सरदार बाल सिंह सालस मुकरर होए। महंत ने इन सालसा का फैसला फरवरी 1922 मान लिया। इस अनुसार महंत न 120 रुपए माहवार पेनशन से रहन नू अमृतसर विच एक मकान दिता गया, परंतु चाबियां वाले मोर्चे पिछों सरकार दी सिखा विरुद्ध नीति बदली वेख के महंत अपने मने हुए फैसले ते कायम ना रहा। गुरद्वारा गुरु के बाग का प्रबंध कमेटी के हथां विच आउण नाल लंगर बकायदा चलता सी। लंगर लई रसद इलाके दीआं संगतां भेजदीआं सन, परंतु लंगर लई लकड़ी गुरद्वारे दे नां लगी जमीन तो आउंदी सी जो हाली महंत दे कब्जे भी सी। 8 अगस्त 1922 नूं गुरुद्वारे दे पंज सेवादार गुरु के लंगर लई गुरुद्वारे दी जमीन विचों एक सुक्का केकर वढ लियाए। 9 अगस्त नूं पुलिस ने उन्हां नूं गिरफ्तार कर लिया। यह गिरफ्तारी महंत की शिकायत उत्ते नहीं हुई सी, सरकार अपने आप हरकत विच आ गई सी। डिप्टी कमिश्नर की इस कार्रवाई नूं जायज सिद्ध करने लई मिस्टर बी टी एडिशनल सुपरिटेंडेंट पुलिस ते एक होर पुलिस अफसर ने गुरु का बाग पहुँच के महंत पासों लोड़ींदी दरखास्त पिछों लै ली। गिरफ्तार किए सिखां नूं अदालत में पेश करके 6-6 महीने कैद ते 50-50 रुपए जुर्माना किया गया। सरकार इस तरह सुती कला जगाउण दा कारण जो कुछ उस समय दे चिंतकां नूं मिल सकिया, सिखां दा बीते साल विच सरकार नाल ना मिलवर्तन दी लहर विच सब नालों अगे होना सी। मौजूदा सख्ती इन्हां नूं महात्मा गांधी दा कौमी लहर विच साथ देण दा मजा चखाउण लई ही सी। गुरु के बाग विच गिरफ्तारियां होण दा पता जदों श्रोमणी अकाली दल नूं लगा तां उन्हां 5-5 सिंघां दे जथे लकड़ा कट्टण लई हर रोज़ भेजने शुरू कर दिते। मैं इत्थे इह गल करना चाहुंदा कि जो इस समय होई गुरु के बाग दे वेले कि जिहड़ी खुनस कढ़ी उन्हां ने महात्मा गांधी नाल मिलवर्तन करन दी, तो इहो चीज़ भी सिखां दे नाल उस वेले होई जदों इंदिरा गांधी ने 1975 दे अंदर जड़ा एमरजेंसी डिकलेयर कीती सी, तां उसका विरोध अकाली दल और सारे सिखां ने डट के कीता सी। ते उस दी गुरस कदल कढ़न लई ही जो सिखां दे नाल 84 विच वापरिया या उस तो पहला या उस तो पिछों वापरिया, ये सारा उही जड़ा है वो हिस्टरी रिपीट हो रही सी। तो आओ इसी गुरु के बाग की गल करते हैं कि 22 अगस्त नूं मंजी साहिब गुरु का बाग अमृतसर विच दीवान होए। उन्हां भी सरकार की कार्रवाई के विरुद्ध रोस प्रगट किया गया ते लोगों नूं गिरफ्तार होने लई प्रेरणा दी गई। 22 अगस्त तक गिरफ्तारियां की गिनती 60 और 23 नूं 115 तक पहुँच गई। 23 अगस्त नूं पुलिस ने गुरद्वारा साहब अंदर जाके भाई निरंजन सिंह ते 3 होर सिंघां नूं गिरफ्तार कर लिया। उन्हां नूं 1-1 साल कैद ते 300-300 रुपए जुर्माने की सजा लाई। उसे दिन शाम नूं श्रोमणी गुरद्वारा प्रबंधक कमेटी की छत्र छाया हेठ सरदार तेजा सिंह समुद्री की प्रधानगी विच एक भारी इकट्ठ अकालिया ने बाग विच होया। उस विच सरदार महताब सिंह ने गुरु के बाग दे हालत बयान कीते ते श्रोमणी कमेटी की पोजिशन दसी। सरदार महताब सिंह तो बिना इस दीवान विच सरदार तेजा सिंह चूड़काना, सरदार नारायण सिंह बैरिस्टर अते सरदार रवेल सिंह ने तरलेदार तकरीरां कीतियां ते सरकार दी कार्रवाई नूं निंदिया। 5 अगस्त नूं बाबा केहर सिंह पट्टी गुरु का बाग आए ते सारे हालतां दा जायजा लिया। उस दिन मस्या का दिन सी ते इलाके की संगत हुम हुमा के आई हुई सी। सरकार ने वधेरे चौकसी वरत के गुरद्वारे नूं किले दा रूप दे लिया सी। गुरद्वारे दे आले दुआले कंडेदार तारां ला दित्तियां गईयां सन। गुरद्वारा साहिब अंदर पुलिस अते फौज बिठा दित्ती गई सी अते ए हुकम दे दित्ता गया सी कि कोई अकाली गुरद्वारे तो बाहर निकल के रसद पानी या लकड़ा ना लवे। बाहरों संगतां ने रसद दे गड्ढे लियांदे पर वह बाहर ही रोक ले गए, सगों रसद लियाउण वालियां नूं कैद कर लिया गया। 26 अगस्त वाले दिन अंदरले सिंघां दा एक जथा लकड़ियां कटन गया। इस विच 36 सिंह सन ते उन्हां नूं पुलिस ने घेरे कारण पिछले 24 घंटिआं तों खाण पीण नूं कुछ नहीं सी मिलिया, फिर भी वह अपना प्रण पालदे होए लकड़ियां कटन गए। पुलिस ने इन्हां नूं बड़ी बेदर्गी नाल
ਕੁੱਟਿਆ। ਸਰਕਾਰ ਹੁਣ ਗ੍ਰਿਫਤਾਰੀਆਂ ਕਰਨ ਦੀ ਥਾਂ ਮਾਰ ਕੁਟਾਈ ਉੱਤੇ ਉਤਰ ਆਈ ਸੀ। 26 ਅਗਸਤ 1922 ਨੂੰ ਸਰਦਾਰ ਤੇਜਾ ਸਿੰਘ ਗੁਰੂ ਕਾ ਬਾਗ ਗਏ ਤੇ ਉੱਥੇ ਉਹਨਾਂ ਮਿਸਟਰ ਬੀ ਟੀ ਅਡੀਸ਼ਨਲ ਪੁਲਿਸ ਕਪਤਾਨ ਅੰਮ੍ਰਿਤਸਰ ਨੂੰ ਜਨਰਲ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਦੀ ਇੱਕ ਚਿੱਠੀ ਦਿੱਤੀ। ਇਸ ਵਿੱਚ ਲਿਖਿਆ ਹੋਇਆ ਸੀ ਕਿ ਪੰਜਵੇਂ ਪਾਤਸ਼ਾਹ ਦੇ ਗੁਰਦੁਆਰੇ ਨਾਲ ਲੱਗਦੇ ਬਾਗ ਵਿੱਚ ਸੰਗਤਾਂ ਚਿਰੰਕਾਲ ਤੋਂ ਦੀਵਾਨ ਸਜਾਉਂਦੀਆਂ ਆ ਰਹੀਆਂ ਹਨ। ਆਪ ਨੇ ਦੀਵਾਨ ਬੰਦ ਕਰਕੇ ਧਾਰਮਿਕ ਹੱਤਕ ਕੀਤੀ ਹੈ। ਦੀਵਾਨ ਲਾਉਣਾ ਸਾਡਾ ਧਾਰਮਿਕ ਹੱਕ ਹੈ। ਜੇ ਅਜਿਹਾ ਕਰੋਗੇ ਤਾਂ ਉਹਨਾਂ ਸਾਰੀਆਂ ਨਤੀਜਿਆਂ ਦੇ ਜ਼ਿੰਮੇਵਾਰ ਤੁਸੀਂ ਹੋਵੋਗੇ ਜੋ ਧਾਰਮਿਕ ਮਰਿਆਦਾ ਵਿੱਚ ਇੰਝ ਦਖਲ ਦੇਣ ਤੋਂ ਪੈਦਾ ਹੁੰਦੇ ਹਨ। ਉਸੇ ਦਿਨ ਗੁਰੂ ਕਾ ਬਾਗ ਸੰਬੰਧੀ ਵਿਚਾਰ ਕਰਨ ਲਈ ਸ਼੍ਰੋਮਣੀ ਕਮੇਟੀ ਦੀ ਇਕੱਤਰਤਾ ਹੋਈ। ਉਸ ਵਿੱਚ 75 ਮੈਂਬਰ ਸ਼ਾਮਲ ਹੋਏ। ਕਮੇਟੀ ਨੇ ਸੱਤਿਆਗ੍ਰਹਿ ਕਰਨ ਦਾ ਫੈਸਲਾ ਕਰ ਦਿੱਤਾ। ਡਿਪਟੀ ਕਮਿਸ਼ਨਰ ਨੇ ਚਪੜਾਸੀ ਹੱਥ ਚਿੱਠੀ ਭੇਜੀ ਕਿ ਸ਼੍ਰੋਮਣੀ ਕਮੇਟੀ ਦੇ ਮੁਖੀਆਂ ਵਿੱਚੋਂ ਸਰਦਾਰ ਮਹਿਤਾਬ ਸਿੰਘ, ਭਗਤ ਜਸਵੰਤ ਸਿੰਘ, ਸਰਦਾਰ ਨਾਰਾਇਣ ਸਿੰਘ ਬੈਰਿਸਟਰ, ਪ੍ਰੋਫੈਸਰ ਸਾਹਿਬ ਸਿੰਘ ਜੀ, ਸਰਦਾਰ ਗੁਰਮੁਖ ਸਿੰਘ ਝਬਾਲ, ਮਾਸਟਰ ਤਾਰਾ ਸਿੰਘ, ਸਰਦਾਰ ਰਵੇਲ ਸਿੰਘ ਅਤੇ ਬਾਬਾ ਕੇਹਰ ਸਿੰਘ ਪੱਟੀ ਨੂੰ ਗ੍ਰਿਫਤਾਰ ਕਰਨਾ ਹੈ। ਇਸ ਉੱਤੇ ਇਹਨਾਂ ਮੁਖੀਆਂ ਨੇ ਆਪਣੇ ਆਪ ਨੂੰ ਗ੍ਰਿਫਤਾਰੀ ਲਈ ਪੇਸ਼ ਕਰ ਦਿੱਤਾ। ਹਜ਼ਾਰਾਂ ਸੰਗਤਾਂ ਨੇ ਉਹਨਾਂ ਨੂੰ ਜੈਕਾਰਿਆਂ ਦੀ ਗੂੰਜ ਵਿੱਚ ਵਿਦਾਇਗੀ ਦਿੱਤੀ। ਇੰਝ ਡਿਪਟੀ ਕਮਿਸ਼ਨਰ ਮਿਸਟਰ ਡਿਨਟ ਦੀ ਗਲਤੀ ਨਾਲ ਇਹ ਮੋਰਚਾ ਹੋਰ ਪੱਕ ਪਿਆ। ਛੇਤੀ ਹੀ ਸਰਕਾਰ ਨੇ ਸਾਰੇ ਸਿਰਕਟ ਅਕਾਲੀ ਆਗੂ ਫੜ ਲਏ ਤੇ ਉਹਨਾਂ ਨੂੰ ਵੱਖ ਵੱਖ ਜੇਲ੍ਹਾਂ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। ਕੇਵਲ ਸਰ ਤੇਜਾ ਸਿੰਘ ਸਮੁੰਦਰੀ ਅਤੇ ਮੁੱਠੀ ਕੁ ਭਰ ਹੋਰ ਲੀਡਰ ਬਾਹਰ ਰਹਿ ਗਏ। ਸਰ ਤੇਜਾ ਸਿੰਘ ਸਮੁੰਦਰੀ ਨੇ ਸਰਕਾਰ ਦੇ ਗ੍ਰਿਫਤਾਰ ਨਾ ਕਰਨ ਦਾ ਕਾਰਨ ਇਹ ਦੱਸਿਆ ਜਾਂਦਾ ਹੈ ਕਿ ਉਸ ਵੇਲੇ ਦੇ ਅੰਮ੍ਰਿਤਸਰ ਦੇ ਵੱਡੇ ਤਹਿਸੀਲਦਾਰ ਸਰਦਾਰ ਬੇਅੰਤ ਸਿੰਘ ਨੇ ਡੀਸੀ ਨੂੰ ਸਲਾਹ ਦਿੱਤੀ ਕਿ ਅਕਾਲੀਆਂ ਨਾਲ ਅੰਤ ਸਮਝੌਤਾ ਹੋਣਾ ਹੀ ਹੈ, ਇਸ ਲਈ ਕੋਈ ਨਾ ਕੋਈ ਸਿਰ ਕੱਢਦਾ ਆਦਮੀ ਬਾਹਰ ਰਹਿਣਾ ਚਾਹੀਦਾ ਹੈ ਤੇ ਉਹ ਹੈ ਸਰਦਾਰ ਤੇਜਾ ਸਿੰਘ ਸਮੁੰਦਰੀ। ਡੀਸੀ ਵੀ ਸਰਦਾਰ ਤੇਜਾ ਸਿੰਘ ਦੇ ਠੰਡੇ ਸੁਭਾਅ ਤੋਂ ਜਾਣੂ ਸੀ, ਇਸ ਲਈ ਉਹਨਾਂ ਨੇ ਇਹਨਾਂ ਉੱਤੇ ਹੱਥ ਨਾ ਪਾਇਆ। ਇਹ ਚੀਜ਼ ਅਕਾਲੀਆਂ ਨੂੰ ਵੀ ਰਾਸ ਆਈ ਕਿਉਂਕਿ ਇਹ ਸਰਦਾਰ ਤੇਜਾ ਸਿੰਘ ਸਮੁੰਦਰੀ ਹੀ ਸੀ ਜਿਸ ਨੇ ਪੰਥ ਦੀ ਅਥਾਹ ਸ਼ਕਤੀ ਨੂੰ ਸੰਗਠਿਤ ਕਰਕੇ ਉਸ ਵਿਗੜੇ ਸਮੇਂ ਪੰਥ ਦੀ ਜਿੱਤ ਕਰਾਈ। ਇਹ ਉਹੀ ਸੀ ਜਿਸ ਦੀ ਚੁੰਬਕੀ ਸ਼ਕਤੀ ਨੇ ਹਰ ਕਿਸੇ ਨੂੰ ਆਪਣੇ ਵੱਲ ਖਿੱਚਿਆ ਰੱਖਿਆ ਤੇ ਸਭ ਪੂਰੀ ਪੂਰੀ ਤਨਦੇਹੀ ਨਾਲ ਆਪਣਾ ਆਪਣਾ ਕੰਮ ਕਰਦੇ ਰਹੇ ਤੇ ਜੇ ਕੋਈ ਹੋਰ ਬੰਦਾ ਹੁੰਦਾ ਤਾਂ ਸ਼ਾਇਦ ਥਿੜਕ ਜਾਂਦਾ। ਇੰਝ ਇਹ ਮੋਰਚਾ ਸਰਦਾਰ ਤੇਜਾ ਸਿੰਘ ਸਮੁੰਦਰੀ ਨੂੰ ਥੋੜ੍ਹੇ ਜਿਹੇ ਆਪਾ ਵਾਰੂ ਸਾਥੀਆਂ ਦੀ ਸਹਾਇਤਾ ਨਾਲ ਆਪ ਹੀ ਚਲਾਉਣਾ ਪਿਆ। ਫਤਿਹ ਨੇ ਹਰ ਥਾਂ ਉਹਨਾਂ ਦੇ ਪੈਰ ਚੁੰਮੇ ਅਤੇ ਇਸ ਦੇ ਫਲਸਰੂਪ ਆਪ ਜੀ ਪੰਥ ਦੇ ਸ਼੍ਰੋਮਣੀ ਨੇਤਾ ਹੋ ਨਿਬੜੇ। ਇਸ ਮੋਰਚੇ ਨੇ ਸਾਬਤ ਕਰ ਦਿੱਤਾ ਕਿ ਆਪ ਅਥਾਹ ਸ਼ਕਤੀ ਰੱਖਣ ਵਾਲੇ ਹਰਮਨ ਪਿਆਰੇ ਲੀਡਰ ਹਨ ਤੇ ਆਪ ਸਫਲ ਲੀਡਰਾਂ ਵਾਂਗ ਸਾਰੇ ਕਾਰਜ ਵਿਉਂਤ ਬਣਾ ਕੇ ਕਰਦੇ ਹਨ ਤੇ ਉਹਨਾਂ ਨੂੰ ਨਿਭਾ ਕੇ ਵੀ ਦਿਖਾ ਸਕਦੇ ਹਨ। ਬਾਹਰੋਂ ਆਏ ਸਿੰਘਾਂ ਲਈ ਰਿਹਾਇਸ਼ ਤੇ ਲੰਗਰ ਦਾ ਪ੍ਰਬੰਧ, ਜ਼ਖਮੀਆਂ ਦੀ ਦੇਖ ਰੇਖ ਤੇ ਨਿਗਰਾਨੀ, ਸਰਕਾਰ ਦੀਆਂ ਚਾਲਾਂ ਦਾ ਪਤਾ ਲਾਉਣ ਤੇ ਉਹਨਾਂ ਦੇ ਲੋਕਾਂ ਦਾ ਪ੍ਰਬੰਧ ਕਰਨਾ, ਇਹ ਸਾਰੇ ਕੰਮ ਆਪਦੇ ਜਿੰਮੇ ਹੀ ਸਨ। ਨਵੀਂ ਤਰ੍ਹਾਂ ਦਾ ਇਹ ਸ਼ਾਂਤਮਈ ਮੋਰਚਾ ਪੰਥ ਨੇ ਪਹਿਲੀ ਵਾਰ ਲਾਇਆ ਸੀ। ਇਸ ਤੋਂ ਪਹਿਲਾਂ ਖਾਲਸਾ ਪੰਥ ਤੇਗ ਦੇ ਮੋਰਚੇ ਹੀ ਲਾਉਂਦਾ ਰਿਹਾ ਸੀ। ਬੜਾ ਕੜਾ ਇਮਤਿਹਾਨ ਸੀ ਇਹ। ਇਸ ਵਿੱਚ ਅੱਖਾਂ ਦੇ ਸਾਹਮਣੇ ਪਵਿੱਤਰ ਕੇਸਾਂ ਦੀ ਬੇਅਦਬੀ ਹੁੰਦੀ, ਸਿੰਘਾਂ ਨੂੰ ਭੋ ਵਾਂਗ ਕੁਟੀਂਦੇ, ਫੱਟੜ ਹੁੰਦੇ ਤੇ ਬੇਸੁਰਤ ਹੁੰਦੇ ਵੇਖਣਾ ਪਿਆ। ਇਹ ਸਭ ਕੁਝ ਬਰਦਾਸ਼ਤ ਕਰਨਾ ਕਿਸੇ ਵੱਡੇ ਜੇਰੇ ਵਾਲੇ ਦਾ ਕੰਮ ਸੀ ਤੇ ਕੁਦਰਤ ਨੇ ਸਿੱਖ ਦੇ ਇਸ ਸੰਕਟ ਸਮੇਂ ਦੇ ਲੀਡਰ ਸਰਦਾਰ ਤੇਜਾ ਸਿੰਘ ਸਮੁੰਦਰੀ ਨੂੰ ਹੀ ਬਣਾਇਆ। ਉਹ ਆਪ ਠੰਡਾ ਸੁਭਾਅ ਦੇ ਤੇ ਸਹਿਣਸ਼ੀਲ ਸੀ। ਉਸਦੇ ਪ੍ਰਭਾਵ ਹੇਠ ਬਾਕੀ ਵਰਕਰ ਵੀ ਬੜੇ ਸ਼ਾਂਤ ਚਿੱਤ ਤੇ ਠੰਡੇ ਵਿਰਦੇ ਵਾਲੇ ਰਹੇ। ਜਿਹੋ ਜਿਹੀ ਸਿਚੁਏਸ਼ਨ ਹੁੰਦੀ ਉਹੋ ਜਿਹਾ ਲੀਡਰ ਗੁਰੂ ਨੇ ਕੌਮ ਨੂੰ ਜੁਟਾ ਦਿੱਤਾ ਸੀ। ਸਰਕਾਰ ਦਾ ਖਿਆਲ ਸੀ ਕਿ ਅਕਾਲੀ ਲਹਿਰ ਨੂੰ ਖਤਮ ਕੀਤਾ ਜਾ ਸਕੇਗਾ, ਪਰ ਇਸ ਵਿੱਚ ਉਸ ਨੂੰ ਬਹੁਤ ਭੁੱਲ ਹੋਈ। ਉਸਨੇ ਸਖਤੀ ਵਰਤਦਿਆਂ ਸ਼੍ਰੋਮਣੀ ਕਮੇਟੀ ਦੀ ਡਾਕ ਬੰਦ ਕਰ ਦਿੱਤੀ, ਬੈਂਕਾਂ ਵਿੱਚ ਜੋ ਪੈਸੇ ਸਨ ਉਹ ਫਰੀਜ਼ ਕਰ ਲਏ, ਅਕਾਲੀਆਂ ਨੂੰ ਰੇਲ ਗੱਡੀਆਂ ਉੱਤੋਂ ਚੜ੍ਹਨ ਤੋਂ ਰੋਕ ਦਿੱਤਾ। ਜਿੱਥੇ ਜਿੱਥੇ ਅਕਾਲੀ ਜਿੱਥੇ ਸਨ ਉਹਨਾਂ ਦੇ ਦਫ਼ਤਰ ਬੰਦ ਕਰ ਦਿੱਤੇ। ਜੋ ਵੀ ਜ਼ੁਲਮ ਤੇ ਧੱਕਾ ਅਕਾਲੀਆਂ ਨਾਲ ਹੋ ਸਕਦਾ ਸੀ ਅੰਗਰੇਜ਼ ਸਰਕਾਰ ਨੇ ਜੀ ਭਰ ਕੇ ਕੀਤਾ। 27-28 ਅਗਸਤ ਤੋਂ ਅਕਾਲੀਆਂ ਉੱਪਰ ਹੋਰ ਸਖਤੀ ਹੋਣੀ ਸ਼ੁਰੂ ਹੋਈ।
गुरु का बाग वाले जथिया नूं इन्नी बेरहमी नाल मारिया ते कुटिया जान लगा कि देखण वाली अख तरह तरह कर उठती ते सुनण वाले कन तसीहे सुन सुन बेसुध हो जांदे। इन्हां दिनां ने सिखां दे पुराने इतिहास मैं बेनती करांगा गुरु के बाग की फोटो आप दिखा रहे हो, आप दर्शन करो उपर किवें सिंह जड़े हन उन्हां नूं जिहड़ा है वह मार कुटाई जिहड़ी है कीती जा रही है बीटी दे सिपाहियां पर। ना सिर्फ एक बार दोहरा दिता पुराने इतिहास नूं सगों कच्छ झलन ते तसीहे सहन विच वी उसनूं मात वी पा दित्ती। जथियां दे गुरु का बाग कले जाण ਅਤੇ ਉਹਨਾਂ ਦੇ ਪੁਲਿਸ ਹੱਥੋਂ ਬੁਰੀ ਤਰ੍ਹਾਂ ਮਾਰ ਖਾਣ ਦਾ ਇਹ ਸਿਲਸਿਲਾ 13 ਸਤੰਬਰ ਤੱਕ ਇਸੇ ਸ਼ਿੱਦਤ ਨਾਲ ਚੱਲਦਾ ਰਿਹਾ। ਹਰ ਰੋਜ਼ ਸਵੇਰੇ 100 ਸਿੰਘ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਹਾਜ਼ਰ ਹੁੰਦੇ। ਉੱਥੇ ਉਹ ਦੋਵੇਂ ਹੱਥ ਜੋੜ ਕੇ ਸੱਚੇ ਦਿਲ ਨਾਲ ਪ੍ਰਣ ਕਰਦੇ ਕਿ ਗੁਰੂ ਕੇ ਬਾਗ ਦੀ ਰੱਖ ਵਿੱਚੋਂ ਗੁਰਦੁਆਰਾ ਗੁਰੂ ਕੇ ਬਾਗ ਦੇ ਲੰਗਰ ਲਈ ਲੱਕੜਾਂ ਲੈਣ ਜਾਵਾਂਗੇ। ਜੇ ਪੁਲਿਸ ਨੇ ਰਾਹ ਵਿੱਚ ਕਿਸੇ ਥਾਂ ਰੋਕ ਪਾਈ ਤਾਂ ਜਦ ਤੱਕ ਹੋਸ਼ ਹੈ ਜਾਂ ਸਰੀਰ ਵਿੱਚ ਤਾਕਤ ਹੈ ਪਿੱਛੇ ਨਹੀਂ ਮੁੜਾਂਗੇ ਅਤੇ ਨਾ ਹੀ ਪੁਲਿਸ ਦੇ ਮੁਕਾਬਲੇ ਦੇ ਤੇ ਹੱਥ ਚੁੱਕਾਂਗੇ। ਮੈਂ ਇਹ ਪ੍ਰਣ ਆਪ ਜੀ ਨੂੰ ਪੜ੍ਹ ਕੇ ਸੁਣਾ ਰਿਹਾ ਹਾਂ ਕਿਉਂਕਿ ਇਹਦੇ ਵਿੱਚ ਉਸ ਸਮੇਂ ਦੇ ਸਿੱਖਾਂ ਦਾ ਜੋ ਕਰੈਕਟਰ ਸੀ ਔਰ ਜੋ ਉਹਨਾਂ ਦੀ ਡਿਟਰਮੀਨੇਸ਼ਨ ਸੀ ਉਹ ਸਾਹਮਣੇ ਆਉਂਦੀ ਹੈ। ਉਹ ਸਿੱਖ ਅਕਾਲ ਤਖਤ ਸਾਹਿਬ ਵਿੱਚ ਇਹ ਜਥੇ ਵਾਲੇ ਹਾਜ਼ਰ ਹੋ ਕੇ ਹੱਥ ਜੋੜ ਕੇ ਸੱਚੇ ਦਿਲ ਨਾਲ ਇਹ ਪ੍ਰਣ ਕਰਦੇ ਸਨ ਕਿ ਗੁਰੂ ਕੇ ਬਾਗ ਦੀ ਰੱਖ ਵਿੱਚੋਂ ਗੁਰਦੁਆਰਾ ਗੁਰੂ ਕੇ ਬਾਗ ਦੇ ਲੰਗਰ ਲਈ ਲੱਕੜਾਂ ਲੈਣ ਜਾਵਾਂਗੇ। ਜੇ ਪੁਲਿਸ ਨੇ ਰਾਹ ਵਿੱਚ ਕਿਸੇ ਥਾਂ ਰੋਕ ਪਾਈ ਤਾਂ ਜਦ ਤੱਕ ਹੋਸ਼ ਹੈ, ਮੈਂ ਦੁਬਾਰਾ ਪੜ੍ਹਿਆ, ਜਦ ਤੱਕ ਹੋਸ਼ ਹੈ ਜਾਂ ਸਰੀਰ ਵੀ ਤਾਕਤ ਹੈ ਪਿੱਛੇ ਨਹੀਂ ਮੁੜਾਂਗੇ ਅਤੇ ਨਾ ਹੀ ਪੁਲਿਸ ਦੇ ਮੁਕਾਬਲੇ ਦੇ ਤੇ ਉੱਤੇ ਉਹਨਾਂ ਉੱਤੇ ਹੱਥ ਚੁੱਕਾਂਗੇ। ਅਕਾਲ ਤਖ਼ਤ ਸਾਹਮਣੇ ਆਪਣੇ ਇਸ ਪ੍ਰਣ ਨੂੰ ਅਕਾਲੀ ਜਥੇ ਕਿੰਨੇ ਹੱਠ ਨਾਲ ਨਿਭਾਉਂਦੇ ਸਨ ਇਸ ਦੇ ਇੱਕ ਦੋ ਉਦਾਹਰਣ ਇੱਥੇ ਦੇਣੇ ਜ਼ਰੂਰੀ ਹਨ। ਗੁਰੂ ਕਾ ਬਾਗ ਜਾਣ ਵਾਲੇ ਜਥਿਆਂ ਨੂੰ ਪੁਲਿਸ ਆਮ ਤੌਰ 'ਤੇ ਲਾਹੌਰ ਨਹਿਰ ਦੇ ਛੀਨਾ ਪੁਲ ਉੱਪਰ ਰੋਕ ਲੈਂਦੀ ਸੀ ਅਤੇ ਉੱਥੋਂ ਹੀ ਉਹਨਾਂ ਦੀ ਮਾਰ ਕੁਟਾਈ ਦਾ ਸਿਲਸਿਲਾ ਆਰੰਭ ਹੋ ਜਾਂਦਾ ਸੀ। 9 ਸਤੰਬਰ ਵਾਲੇ ਦਿਨ ਜਦੋਂ ਜਥਾ ਛੀਨੇ ਪੁਲ 'ਤੇ ਅਪੜਿਆ ਤਾਂ ਉੱਥੇ ਪੁਲਿਸ ਨਹੀਂ ਸੀ। ਜਥੇ ਨੇ ਖੁਸ਼ੀ ਖੁਸ਼ੀ ਪੁਲ ਪਾਰ ਕੀਤਾ ਅਤੇ ਸੱਜੇ ਪਾਸੇ ਗੁਰੂ ਕਾ ਬਾਗ ਵੱਲ ਨੂੰ ਜਾਂਦੀ ਸੜਕ 'ਤੇ ਪੈਣ ਦੀ ਬਜਾਏ ਅਜਨਾਲਾ ਵੱਲ ਨੂੰ ਜਾਂਦੀ ਸੜਕ ਉੱਪਰ ਪੈ ਗਏ। ਹਾਲੀ ਥੋੜ੍ਹੀ ਦੂਰ ਹੀ ਗਏ ਸਨ ਕਿ ਰਿਸਾਲਦਾਰ ਅਨੂਪ ਸਿੰਘ ਨੇ ਜਥੇਦਾਰ ਨੂੰ ਉਸਦੀ ਪੁਲ ਤੋਂ ਜਾਣੂ ਕਰਾਇਆ। ਜਥੇਦਾਰ ਨੇ ਜਥੇ ਨੂੰ ਇੱਕਦਮ ਠਹਿਰਨ ਦਾ ਹੁਕਮ ਦਿੱਤਾ ਅਤੇ ਕਿਹਾ, ਸਿੰਘੋ, ਅਸੀਂ ਗੁਰੂ ਕਾ ਬਾਗ ਨੂੰ ਜਾਂਦੀ ਸੜਕ ਪਿੱਛੇ ਛੱਡ ਆਏ ਹਾਂ। ਸਾਨੂੰ ਰਸਤੇ ਦਾ ਠੀਕ ਪਤਾ ਨਹੀਂ ਸੀ, ਇਸ ਕਾਰਨ ਭੁੱਲ ਹੋ ਗਈ। ਕਿਉਂਕਿ ਅਸੀਂ ਅਕਾਲ ਤਖ਼ਤ ਸਾਹਮਣੇ ਇਹ ਪ੍ਰਣ ਲੈ ਕੇ ਆਏ ਸੀ ਕਿ ਕਾਮਯਾਬੀ ਹਾਸਲ ਕੀਤੇ ਬਿਨਾਂ ਪਿੱਛੇ ਨਹੀਂ ਮੁੜਾਂਗੇ, ਇਸ ਲਈ ਅਸੀਂ ਹੁਣ ਇਹਨਾਂ ਖੇਤਾਂ ਵਿੱਚੋਂ ਲੰਘ ਕੇ ਗੁਰੂ ਕਾ ਬਾਗ ਜਾਵਾਂਗੇ। ਇਹ ਕਹਿ ਕੇ ਉਹ ਅੱਗੇ ਅੱਗੇ ਤੁਰ ਪਿਆ ਅਤੇ ਬਾਕੀ ਸਿੰਘ ਸਤਿ ਸ੍ਰੀ ਅਕਾਲ ਦੇ ਜੈਕਾਰੇ ਗਜਾਉਂਦੇ ਉਸਦੇ ਮਗਰ ਹੋ ਪਏ। ਆਪਣੀ ਇਸ ਭੁੱਲ ਕਾਰਨ ਜਥੇ ਨੂੰ ਗੁਰੂ ਕਾ ਬਾਗ ਪਹੁੰਚਣ ਵਿੱਚ ਬੜੀ ਕਠਿਨਾਈ ਹੋਈ। ਰਾਹ ਕੱਚਾ ਸੀ ਅਤੇ ਉਸ ਵਿੱਚ ਪਾਣੀ ਦੇ ਵੱਡੇ ਵੱਡੇ ਚੂਲੇ ਸਨ। ਜਥੇ ਨੇ ਅਤੇ ਨਾਲ ਹੀ ਦਰਸ਼ਕਾਂ ਨੇ ਇਹ ਚੂਲੇ ਗੋਡੇ ਗੋਡੇ ਪਾਣੀ ਅਤੇ ਚਿੱਕੜ ਵਿੱਚ ਲੰਘ ਕੇ ਪਾਰ ਕੀਤੇ। ਕਈ ਥਾਣੀ ਵਾਹਨਾਂ ਤੇ ਕੰਡੇਦਾਰ ਝਾੜੀਆਂ ਵਿੱਚੋਂ ਲੰਘਣਾ ਪਿਆ, ਪਰ ਕੀ ਮਜਾਲ ਇਹਨਾਂ ਗੁਰੂ ਕੇ ਸਿੰਘਾਂ ਦੀ ਕਿ ਕਿਸੇ ਦੀ ਜ਼ਬਾਨ ਤੇ ਕੋਈ ਸ਼ਿਕਾਇਤ ਆਈ। ਇਹ ਰਸਤਾ ਸਭ ਨੇ ਹੱਸ ਖੇਡ ਕੇ ਤੈਅ ਕੀਤਾ। ਅਜੇ ਜਜ਼ਬ ਜਬਤ ਤੇ ਸਿਦਕ ਦੇ ਮਾਲਕ ਸਨ ਉਸ ਵੇਲੇ ਦੇ ਸਿੱਖ ਐਸੇ ਜਬਤ ਤੇ ਸਿਦਕ ਦੇ ਮਾਲਕ ਸਨ ਉਸ ਵੇਲੇ ਦੇ ਸਿੱਖ ਅਜੇ ਹੀ ਇੱਕ ਹੋਰ ਸਮੇਂ ਇੱਕ ਜਥਾ ਗੁਰੂ ਕੇ ਬਾਗ ਵੱਲ ਮੂੰਹ ਕਰਕੇ ਪੁਲਿਸ ਦੀ ਮਾਰ ਖਾਣ ਲਈ ਬੈਠਾ ਸੀ। ਸਭ ਤੋਂ ਅਗਲੀ ਪਾਲ ਵਿੱਚ ਉਹਨਾਂ ਦਾ ਜਥੇਦਾਰ ਸੀ। ਇੱਕ ਫੋਟੋਗ੍ਰਾਫਰ ਨੇ ਇਸ ਜਥੇ ਦੀ ਫੋਟੋ ਲਾਂਭਲੇ ਪਾਸੋਂ ਤੋਂ ਖਿੱਚਣ ਦਾ ਯਤਨ ਕੀਤਾ ਕਿਉਂਕਿ ਸਾਹਮਣੇ ਜਾਣ ਤੇ ਪੁਲਿਸ ਨੇ ਕੈਮਰਾ ਉਸ ਹੱਥੋਂ ਖੋਹ ਲੈਣਾ ਸੀ। ਇਸ ਮੌਕੇ ਉੱਤੇ ਜਥੇ ਦੇ ਕੁਝ ਸਿੰਘਾਂ ਨੇ ਫੋਟੋ ਖਿਚਵਾਉਣ ਦੇ ਖਿਆਲ ਨਾਲ ਪਿੱਛੇ ਵੱਲ ਨੂੰ ਝਾਕਿਆ। ਜਥੇਦਾਰ ਨੇ ਉਹਨਾਂ ਨੂੰ ਫੌਰਨ ਅਕਾਲ ਤਖ਼ਤ ਸਾਹਮਣੇ ਲਏ ਪ੍ਰਣ ਦਾ ਚੇਤਾ ਕਰਾਇਆ ਤੇ ਮੂੰਹ ਸਾਹਮਣੇ ਪਾਸੇ ਵੱਲ ਕਰਨ ਦਾ ਹੁਕਮ ਦਿੱਤਾ। ਭੁੱਲਰ ਸਿੰਘਾਂ ਲਈ ਇੰਨੀ ਕੁ ਚੇਤਾਵਨੀ ਹੀ ਕਾਫੀ ਸੀ। ਕਿੰਨਾ ਡਿਸਿਪਲਨ ਸੀ, ਅੱਜ ਸਾਨੂੰ ਇਸ ਵਾਕਿਆਤ ਤੋਂ ਪਤਾ ਲੱਗਦਾ ਹੈ ਕਿ ਜਥੇਦਾਰ ਕਿਸ ਤਰੀਕੇ ਦੇ ਕਰੈਕਟਰ ਦੇ ਸਨ ਤੇ ਜਿਹੜੇ
ਉਹਨਾਂ ਦੇ ਨਾਲ ਜਥੇ ਦੇ ਵਿੱਚ ਫਾਲੋਅਰ ਸਨ, ਸਿੰਘ ਸਨ, ਉਹਨਾਂ ਦਾ ਵੀ ਕਿਸ ਤਰ੍ਹਾਂ ਦਾ ਉੱਚਾ ਕਰੈਕਟਰ ਸੀ। ਇੰਜ ਸ਼ਾਂਤਮਈ ਰਹਿਣ ਦਾ ਪ੍ਰਣ ਲੈ ਕੇ 100 ਸਿੰਘਾਂ ਦਾ ਜਥਾ ਹਰ ਰੋਜ਼ ਗੁਰੂ ਕੇ ਬਾਗ ਵੱਲ ਅਕਾਲ ਤਖ਼ਤ ਸਾਹਿਬ ਅੰਮ੍ਰਿਤਸਰ ਤੋਂ ਚੱਲਦਾ। ਪੁਲਿਸ ਰਾਹ ਵਿੱਚ ਹੀ ਜਥੇ ਨੂੰ ਘੇਰ ਲੈਂਦੀ, ਸਿੱਖ ਹੱਥ ਜੋੜ ਕੇ ਪੁੰਜੇ ਬੈਠ ਜਾਂਦੇ ਤੇ ਵਾਹਿਗੁਰੂ ਕਰਦੇ ਰਹਿੰਦੇ ਜਾਂ ਸ਼ਬਦ ਪੜ੍ਹਦੇ ਰਹਿੰਦੇ। ਫਿਰ ਸਿੰਘ ਪੰਜ ਪਾਈ ਦਾ ਜਥਾ ਬਣਾ ਕੇ ਗੁਰੂ ਕੇ ਬਾਗ ਵੱਲ ਵਧਣਾ ਸ਼ੁਰੂ ਕਰਦੇ। ਇਹਨਾਂ ਨੂੰ ਪੁਲਿਸ ਰੋਕ ਕੇ ਸੰਮਾਂ ਵਾਲੀਆਂ ਡਾਂਗਾਂ ਨਾਲ ਬੜੀ ਬੇਦਰਗੀ ਨਾਲ ਕੁੱਟਣਾ ਸ਼ੁਰੂ ਕਰਦੀ ਅਤੇ ਜਦ ਤੱਕ ਹਰੇਕ ਸਿੰਘ ਨਿਡਾਲ ਜਾਂ ਬੇਹੋਸ਼ ਹੋ ਕੇ ਜ਼ਮੀਨ 'ਤੇ ਨਾ ਢੱਟ ਜਾਂਦਾ, ਪੁਲਿਸ ਉਸ ਨੂੰ ਕੁੱਟੀ ਚਲੀ ਜਾਂਦੀ। ਕੁੱਟਣ ਲੱਗਿਆਂ ਪੁਲਿਸ ਹੱਡ ਪਸਲੀ, ਨੱਕ ਮੂੰਹ, ਨਰਮ ਸਖਤ ਜਾਂ ਥਾਂ ਕੁਝ ਨਾ ਵੇਖਦੀ। ਕਈਆਂ ਦੇ ਗੁਪਤ ਅੰਗਾਂ ਨੂੰ ਡਾਂਗਾਂ ਦੀਆਂ ਪੁੱਜਾਂ ਦੇ ਕੇ ਫੇਰ ਦਿੱਤਾ ਜਾਂਦਾ। ਕਈਆਂ ਦੇ ਹੱਡ ਗੋਡੇ ਤੋੜ ਦਿੱਤੇ ਜਾਂਦੇ, ਕਈਆਂ ਦੇ ਗਿੱਟੇ ਤੇ ਕਈਆਂ ਦੇ ਗੁੱਟ ਲਾਠੀਆਂ ਮਾਰ ਮਾਰ ਕੇ ਭੰਨ ਦਿੱਤੇ ਜਾਂਦੇ। ਦੇਖਣ ਵਾਲੇ ਤਰ੍ਹਾਂ ਤਰ੍ਹਾਂ ਕਰ ਉੱਠਦੇ, ਪਰ ਪੁਲਿਸ ਨੂੰ ਸ਼ਰਮ ਤੱਕ ਨਾ ਹੁੰਦੀ। ਜ਼ਖਮੀਆਂ ਨੂੰ ਪਾਣੀ ਤੱਕ ਨਾ ਦਿੱਤਾ ਜਾਂਦਾ, ਸਗੋਂ ਧੂ ਕੇ ਸੜਕ ਦੇ ਪਾਸਿਓਂ ਇੱਕ ਪਾਸੇ ਸੁੱਟ ਦਿੱਤਾ ਜਾਂਦਾ। ਜਥੇ ਵਾਲੇ ਪਹਿਲੀਆਂ ਪਾਲਾਂ ਦੇ ਸਿੰਘਾਂ ਨੂੰ ਆਪਣੀ ਅੱਖੀਂ ਮਾਰ ਕੁਟਾਈ ਹੁੰਦੀ ਵੇਖਦੇ, ਪਰ ਨਾ ਕੋਈ ਅੱਗੋਂ ਹੱਥ ਚੁੱਕਦਾ ਤੇ ਨਾ ਕੋਈ ਉੱਥੋਂ ਭੱਜਣ ਦਾ ਸੋਚਦਾ। ਉਹਨਾਂ ਦੇ ਮੂੰਹ ਵਿੱਚੋਂ ਸੀ ਤੱਕ ਨਾ ਨਿਕਲਦੀ, ਕੇਵਲ ਵਾਹਿਗੁਰੂ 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 ਦੀ ਧੁਨੀ ਹੀ ਸੁਣਾਈ ਦਿੰਦੀ। ਕਿੰਨੇ ਸਿੱਧਕੀ ਸਿੱਖ ਸਨ, ਕਿੰਨੇ ਦ੍ਰਿੜਤਾ ਵਾਲੇ ਸਿੰਘ ਸਨ। ਗੁਰਦੁਆਰਾ ਗੁਰੂ ਕਾ ਬਾਗ ਵਿੱਚ ਘਿਰੇ ਅਕਾਲੀਆਂ ਨੂੰ ਰਸਦ ਆਦਿ ਪਹੁੰਚਾਉਣ ਦਾ ਕੰਮ ਪੰਥ ਲਈ ਬੜੀ ਭਾਰੀ ਵੰਗਾਰ ਸੀ। ਇਸ ਨੂੰ ਪੰਥ ਨੇ ਖੁੱਲ੍ਹੇ ਹਿਰਦੇ ਦਿੱਤਾ। ਪਹਿਲਾਂ ਪਹਿਲ ਇਹ ਵੰਗਾਰ ਗੁਰੂ ਕਾ ਬਾਗ ਦੇ ਆਲੇ ਦੁਆਲੇ ਦੇ ਪਿੰਡਾਂ ਨੂੰ ਝੱਲੇ ਪਿੰਡਾਂ ਨੇ ਝੱਲੀ। ਉਹ ਚੋਰੀ ਛਿਪੇ ਹਨੇਰੇ ਸਵੇਰੇ ਰਸਦ ਗੁਰੂ ਕਾ ਬਾਗ ਪਹੁੰਚਾ ਆਉਂਦੇ। ਫਿਰ ਜਦੋਂ ਸਖਤੀ ਵਧੇਰੇ ਹੋ ਗਈ ਤਾਂ ਇਸ ਕੰਮ ਨੂੰ ਕਰਨ ਲਈ ਇੱਕ ਡੁਰਲੀ ਜਥਾ ਬਣ ਗਿਆ। ਇਸ ਜਥੇ ਦੇ ਮੈਂਬਰ ਰਾਤ ਦੇ ਵੇਲੇ ਗੁਰਦੁਆਰਾ ਗੁਰੂ ਕਾ ਬਾਗ ਦੇ ਲਾਗੇ ਵਗਦੀ ਲਾਹੌਰ ਬ੍ਰਾਂਚ ਵਾਲੀ ਨਹਿਰ ਲੰਘ ਕੇ ਪੁਲਿਸ ਨੂੰ ਸਾਈਂ ਦੇ ਕੇ ਜਾਂ ਸਿੱਧਾ ਟਾਕਰਾ ਕਰਕੇ ਗੁਰਦੁਆਰੇ ਰਸਦ ਪਹੁੰਚਾ ਆਉਂਦੇ। ਇਹ ਡੁਰਲੀ ਜਥਾ ਨਾ ਤਾਂ ਬੱਬਰ ਅਕਾਲੀਆਂ ਵਾਂਗ ਖੁੱਲ੍ਹੇ ਤਸ਼ੱਦਦ ਦਾ ਹਾਮੀ ਸੀ, ਇਹਦੇ ਨਾ ਹੀ ਅਕਾਲੀਆਂ ਵਾਂਗ ਉੱਕਾ ਸ਼ਾਂਤਮਈ ਸੀ। ਜਿਹੋ ਜਿਹਾ ਮੌਕਾ ਵੇਖਦੇ ਉਸੇ ਤਰ੍ਹਾਂ ਵਰਤ ਲੈਂਦੇ। ਇਸ ਜਥੇ ਦੇ ਬਣਨ ਦੀ ਕਹਾਣੀ ਸਰਦਾਰ ਤੇਜਾ ਸਿੰਘ ਸਮੁੰਦਰੀ ਦੇ ਸਾਹਿਬਜ਼ਾਦੇ ਸਰਦਾਰ ਮਾਨ ਸਿੰਘ ਤੋਂ ਮਿਲੀ ਹੈ। ਉਹ ਕਹਿੰਦੇ ਹਨ ਕਿ ਜਦੋਂ ਪੁਲਿਸ ਨੇ ਗੁਰੂ ਕਾ ਬਾਗ ਰਸਦ ਪਹੁੰਚਾਉਣ ਦੇ ਸਾਰੇ ਰਾਹ ਰੋਕ ਲਏ ਤਾਂ ਇੱਕ ਦਿਨ ਸਰਦਾਰ ਤੇਜਾ ਸਿੰਘ ਸਮੁੰਦਰੀ ਨੇ ਆਪਣੇ ਇਲਾਕੇ ਦੇ ਇੱਕ ਸਿੰਘ ਸਰਦਾਰ ਸਰਨ ਸਿੰਘ ਲਵਾਣਾ ਨਾਲ ਇਸ ਸੰਬੰਧੀ ਗੱਲ ਕੀਤੀ। ਉਸ ਕਿਹਾ, ਸਰਦਾਰ ਜੀ, ਅਸੀਂ ਰਸਦ ਪਹੁੰਚਾਉਣ ਦਾ ਕੰਮ ਤਾਂ ਕਰਾਂਗੇ, ਪਰ ਸਾਤੋਂ ਸ਼ਾਂਤਮਈ ਕੰਬੇ ਨਹੀਂ ਖਾਈਦੇ। ਅਸੀਂ ਇਹ ਕੰਮ ਆਪਣੇ ਹੀ ਢੰਗ ਨਾਲ ਕਰਾਂਗੇ। ਡੁਰਲੀ ਜਥੇ ਦੀ ਵਿਉਂਤ ਉਸੇ ਨੇ ਕੱਢੀ ਅਤੇ ਇਸ ਜਥੇ ਨੇ ਜੋ ਕੰਮ ਕੀਤਾ ਉਹ ਕਿਸੇ ਤੋਂ ਗੁਝਾ ਨਹੀਂ। ਗੁਰੂ ਕਾ ਬਾਗ ਵਿੱਚ ਹੋ ਰਹੀਆਂ ਅੰਨੀ ਮਾਰ ਕੁਟਾਈ ਸਮੇਂ ਇੱਕ ਬੜੀ ਵਿਚਿੱਤਰ ਘਟਨਾ ਵਾਪਰੀ, ਉਹ ਮੈਂ ਆਪ ਜੀ ਦੇ ਨਾਲ ਸਾਂਝਾ ਕਰਦਾ ਹਾਂ। ਕੁਝ ਗੋਰਖੇ ਸਿਪਾਹੀਆਂ ਨੇ ਨਿਹੱਥੇ ਦੇ ਸ਼ਾਂਤਮਈ ਅਕਾਲੀਆਂ ਉੱਪਰ ਹੱਥ ਚੁੱਕਣ ਤੋਂ ਇਨਕਾਰ ਕਰ ਦਿੱਤਾ। ਕੁਛ ਗੋਰਖੇ ਸਿਪਾਹੀਆਂ ਨੇ ਨਿਹੱਥੇ ਸਿੰਘਾਂ ਦੇ ਉੱਪਰ ਹੱਥ ਚੁੱਕਣ ਤੋਂ ਇਨਕਾਰ ਕਰ ਦਿੱਤਾ। ਇਹ ਗੋਰਖੇ ਸਿਪਾਹੀ ਕਿਲ੍ਹਾ ਗੋਬਿੰਦਗੜ੍ਹ ਅੰਮ੍ਰਿਤਸਰ ਵਿੱਚ ਰੱਖੇ ਗਏ ਸਨ ਤੇ ਸਰਕਾਰ ਇਹਨਾਂ ਨੂੰ ਅਕਾਲੀਆਂ ਨੂੰ ਕੁੱਟਣ ਲਈ ਵਰਤਦੀ ਸੀ। ਹੁਕਮ ਨਾ ਮੰਨਣ ਵਾਲਿਆਂ ਦੀ ਗਿਣਤੀ 26-27 ਗੋਰਖੇ ਸਨ। ਇਹਨਾਂ ਉੱਤੇ ਹੁਕਮ ਦੁਰਲੀ ਦਾ ਇਲਜ਼ਾਮ ਲਾ ਕੇ ਇਹਨਾਂ ਨੂੰ ਕੋਰਟ ਗਾਰਡ ਦੇ ਹਵਾਲੇ ਕੀਤਾ ਗਿਆ ਸਜ਼ਾ ਦੇਣ ਲਈ। ਦੋਹਾਂ ਹੌਲਦਾਰਾਂ ਤੋਂ ਬਿਨਾਂ ਬਾਕੀਆਂ ਨੂੰ ਛੱਡ ਦਿੱਤਾ ਗਿਆ, ਪਰ ਇਹਨਾਂ ਵਿਚਾਰਿਆਂ ਨੂੰ ਘਰ ਜਾਣ ਲਈ ਕਿਰਾਇਆ ਤੱਕ ਨਾ ਮਿਲਿਆ। ਨੌਕਰੀਆਂ ਜਵਾਬ ਲੈ ਕੇ ਉਹ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਪੁੱਛੇ। ਉਹਨਾਂ ਵਿੱਚੋਂ ਕੁਝ ਨੂੰ ਸਰਦਾਰ ਤੇਜਾ ਸਿੰਘ ਸਮੁੰਦਰੀ ਨੇ ਹਿੰਦੂ ਕਾਰਖਾਨੇ ਦਿਆਰਾਂ ਤੇ ਸ਼ਾਹੂਕਾਰਾਂ ਪਾਸ ਚੌਂਕੀਦਾਰ ਰਖਾ ਦਿੱਤਾ ਤੇ ਕੁਝ ਮੁੜ ਪੁਲਿਸ ਵਿੱਚ ਲੈ ਲਏ ਗਏ। ਗੋਰਖਿਆਂ ਦੇ ਜਵਾਬ ਦੇਣ ਪਿੱਛੋਂ ਸਰਕਾਰ ਨੇ ਇਹਨਾਂ ਦੀ ਮਾਰ ਕੁਟਾਈ ਦਾ ਕੰਮ ਜ਼ਿਲ੍ਹਾ ਜੇਲਮ, ਅਟਕ, ਮੀਆਂ ਵਾਲੀ ਆਦਿ ਦੇ 86 ਸਿਪਾਹੀਆਂ ਪਾਸੋਂ ਲੈਣਾ ਸ਼ੁਰੂ ਕਰ ਦਿੱਤਾ। ਅਕਾਲੀਆਂ ਉੱਪਰ ਕੀਤੀ ਗਈ ਸਖਤੀ ਨੇ ਸਾਰੇ ਦੇਸ਼ ਵਿੱਚ ਹਾਹਾਕਾਰ ਮਚਾ ਦਿੱਤੀ। ਹਿੰਦੂ ਮੁਸਲਮਾਨ ਸਭ ਦੀ ਹਮਦਰਦੀ ਸਿੱਖਾਂ ਨਾਲ ਹੋ ਗਈ। ਅੰਮ੍ਰਿਤਸਰ ਸ਼ਹਿਰ ਦੇ ਹਿੰਦੂ, ਸਿੱਖ, ਮੁਸਲਿਮ ਸਾਰੇ ਜ਼ਖਮੀਆਂ ਦੀ ਸੇਵਾ ਅਤੇ ਅਕਾਲੀਆਂ ਦੀ ਮਦਦ ਲਈ ਉੱਠ ਖੜੋਤੇ।
शहर विचों जिस भी चीज़ की लोड़ पई लोगों ने हमदर्दी वजो लभ के बिना कुछ लाए दे मुफत दिती। अमृतसर निवासियों ने जख्मी अकालिया कपड़े बिस्तरे मंजे दुध दवाइया एंबूलेंस गड्डिया ते होरना लोड़ींदा चीज़ों का मुफत प्रबंध किया। इस संबंध में प्रोफेसर रुचि राम साहनी सर तेजा सिंह समुद्री के हवाले न एक बड़ी विचित्र कहानी सुना है। वो लिखता है कि एक दिन सर तेजा सिंह समुद्री ने मैनू कहा कि कह के हैरान कर दिता कि असी मोर्चा जित लिया। इस उत्ते मैं रुचि राम साहनी बड़ी उत्सुकता नाल पूछया पर भाई साहब मोर्चा तो हाल ही शुरू ही होया ते जितने की गल की हुई। इस उत्ते उन्हें मैनू एक कहानी सुनाई जो मैं आप जी नाल सांझी कर रहा। अगस्त के अखीर भी जख्मी हर रोज़ सैकड़ों की गिनती विच दरबार साहब के अस्पताल विच लियांदे जान लगे तो मैनू उन्हां लई सैकड़ों की गिनती विच दरिया की लोड़ महसूस हुई। इस उत्ते मैं सरदार तेजा सिंह समुद्री अमृतसर के शहर के सब तो वड्डे दरी फरोश को गया ते रियायती कीमत उत्ते दरिया देने की मांग की। दरी फरोश नूं दरिया खरीदने लई आए बंदे दे नां अते खरीदे दरिया खरीदे जाण दे मनोरथ का पता लगा तो उसने कहा सरदार जी तुसीं कीमत का फिक्र ना करो जिन्नियां दरिया तुहानूं चाहीदियां हन बिल समेत पहुँच जाणगियां। मैं उन्हां ते भरोसा दिवाउण उत्ते मुड़ आया। शाम तक लोड़ींदी गिनती भी दरिया अस्पताल पहुँच गई ते नाल ही उन्हां दा बिल पूरी तरह तारिया होया पहुँच गया। दरी फरोश ने अपने इलाके के लोगों नूं प्रेर के दो दो चार चार दरिया लागत मुल उत्ते खरीद करवा के जख्मियों लई मुफत भेज दित्तियां सन अते दानिया की लिस्ट भी नाल सी। सर तेजा सिंह समुद्री अमृतसर निवासियों की सिंघां लई यह हमदर्दी देख के गदगद हो गए ते उन्हां ही उन्हां मोर्चा जित लैण की भविखबाणी कर दिती। अमृतसर के निवासी लोगों का खास करके हिंदू व्यापारियों का इस तरह सिखा की मदद न होना केवल दरिया की हालत में ही ना होया होरना मौकों पर भी यह कहानी बार बार दोहराई गई। प्रोफेसर रुचि राम साहनी दसदे हन कि शहर के हिंदू वसनीकों ने गुरु के बाग के फटना लई दवाइया आदि तो बिना एक दर्जन एंबूलेंस कारा भी लै दित्तियां। इस तो बिना श्रोमणी कमेटी के अस्पतालों विच डेढ़ दो दर्जन डॉक्टर मुफत काम करन नूं सब पासियों तो कट्ठे करके लै आए। कौम उपर इस आपदा के समय जिस नीति निपुणता निष्काम सेवा दृढ़ता ते ठरम्मे का सबूत सरदार तेजा सिंह ते उन्हां दे साथियों ने दिता उस दी शलाघा करन लई शब्द नहीं मिलदे। इन्हां दी ही हिम्मत सी कि एक पासे जथे भेजन का काम हो रहा सी ते दूजे पासे देश दे आगू अते सरकारी अफसरां नूं अपनी सच्चाई ते नौकरशाही की गलती का अहसास कराउण दा उदम नालों नाल चल रहा सी। दिन अते रात आप लई एक होया सी ना आराम की परवाह ना खुराक की फिक्र जे नंगे पै रहना तो रात नूं नंगे ही लंघ जानी जे सौण नूं भोई नसीब होई जमीन नसीब होई तो जमीन ते ही सगो बहुत करके इन्हां ते बाकी साथियों का बिस्तरा फर्श उत्ते ही हुंदा सी। सतसंगत जी नोट करो ऐसे हुंदे हन उह ही कुछ कौम वास्ते कर जांदे हन और जिहड़े केवल एसी ते कमरिआं 'च बैठ के ही कौम की अगवाई करना चाहते हैं वह कौम का कोई सवार नहीं सकते। तो इस तरह ही जे किसी वेले खान नूं वक्त नहीं निकलिया फाका मस्ती ही सही तो इस विच इन्हां दे बाकी साथी बाबा हरकृष्ण सिंह जी प्रोफेसर तेजा सिंह जी प्रोफेसर निरंजन सिंह जी सरदार भाग सिंह ते मुठी कुपार होर पंथ सेवक भी शामिल सन। अजब जानबाजी का जीवन जी रहे सन ये सारे लोग जिन्हां सज्जनां ने सरदार तेजा सिंह समुद्री नूं गुरु के बाग दे दिनां विच सेवा करदिआं देखिआ वह दसदे हन कि आप नूं कदे किसे वेला बैठा नहीं देखिआ कदी लंगर विच कदी हस्पताल विच कदी गुरु के बाग दे जथिआं नाल कदे बाजारां विच जिस वेले भी आप नूं किसे डिठा आप सेवा विच भजदे फिरदे नज़र आए। सरदार तेजा सिंह समुद्री ते उहनां दे साथी इस गल तों चेतन सन कि उहनां दे सिंह एक अजिही सरकार नाल अड़ गए हन जो ना केवल शक्तिशाली है सगों शातर भी बहुत है चलाक भी बहुत है। इस लई जे इस दा मुकाबला कीता जा सकता है तां ओह केवल लोकां नूं अपने नाल लै के
सरकार वालों सिखा उपर किए जा रहे जुल्मां नूं पब्लिक सामने नंगा करके ही कर सकते हैं। इस कार्य की सीधी लई उन्होंने बड़े सफल अदारे कायम किए हुए सन। एक पबलिसिटी या सूचना प्रसार का अदारा सी, दूजा अंदरूनी गल्लां दी टोह रखण वाला अथवा जसूसी करन वाला अदारा। पहले दो दे इंचार्ज कुछ आपा वारू पढ़े लिखे विद्वान बाबा हरकिशन सिंह जी, प्रोफेसर तेजा सिंह जी, प्रोफेसर निरंजन सिंह, तहसीलदार भाग सिंह एडवोकेट सन, ते दूजे दे इंचार्ज समुंदरी साहब आप ते होर सिखरले लीडर सन। उंज काम सारे टीम वांग ही करदे सन। ये दोवें अदारे समुंदरी साहब राही सिखा वालों कायम कीती जंगी कौंसल नाल सीधे रूप भी जुड़े हुए सन, ते इन्हां दा काम करन दा ढंग बड़ा सहयोग सी। मोर्चे बारे अखबारां नाल भरिया एक ऐलान हर रोज सवेरे जारी किया जाता सी। इस दा खरड़ा रात नूं तैयार होके वार कौंसल दे संबंधित मैंबरां पास 12 बजे पहुँच जाता। जे इस विच कोई गल विचारन गोचरी होंदी तां जंगी कौंसल दे प्रधान सरदार तेजा सिंह समुंदरी नूं जो उत्थे ही फर्श उत्ते सुते होंदे उठा लिया जाता। जे लोड़ पैंदी तां कौंसल दे सारे मैंबरां नूं नींद विचों टुंब के उस उपर लोड़ींदी बहस करन लई बिठा लिया जाता। खरड़े दे प्रवान होण पिछों नाल दे कमरे विच ਇਹ ਐਲਾਨ ਲੋੜੀਂਦੀ ਗਿਣਤੀ ਵਿੱਚ ਛਾਪ ਲਏ ਜਾਂਦੇ ਅਤੇ ਛਪਦਿਆਂ ਸਾਰ ਵੱਖ ਵੱਖ ਅਖਬਾਰਾਂ ਜਥੇਬੰਦੀਆਂ ਅਤੇ ਕੁਝ ਅਹਿਮ ਸ਼ਖਸੀਅਤਾਂ ਨੂੰ ਕੱਲ ਦਿੱਤੇ ਜਾਂਦੇ ਸਨ। ਇਹਨਾਂ ਦੇ ਪਹੁੰਚਦਿਆਂ ਪਹੁੰਚਾਉਣ ਜਾਂ ਡਾਕ ਵਿੱਚ ਪਾਉਣ ਦਾ ਕੰਮ ਖਾਲਸਾ ਕਾਲਜ ਦੇ ਕੁਝ ਵਿਦਿਆਰਥੀ ਅਤੇ ਕੁਝ ਹੋਰ ਇਤਵਾਰੀ ਸੇਵਾਦਾਰਾਂ ਦੇ ਜ਼ਿੰਮੇ ਹੁੰਦਾ ਸੀ। ਉਹ ਡਾਕ ਅੰਮ੍ਰਿਤਸਰ ਵਿੱਚ ਨਹੀਂ ਦੂਸਰੇ ਸ਼ਹਿਰਾਂ ਵਿੱਚ ਜਾ ਕੇ ਪਾਉਂਦੇ। ਸੂਚਨਾ ਪ੍ਰਸਾਰਣ ਦਾ ਇਹ ਕੰਮ ਇੰਨਾ ਸਹਿਯੋਗ ਅਤੇ ਵਧੀਆ ਸੀ ਕਿ ਉਸਦੇ ਮੁਕਾਬਲੇ ਤੇ ਇੰਡੀਅਨ ਨੈਸ਼ਨਲ ਕਾਂਗਰਸ ਦੀ ਸੂਚਨਾ ਮਸ਼ੀਨਰੀ ਵੀ ਨਾਕਸ ਦਿਸਦੀ ਸੀ। ਪ੍ਰੋਫੈਸਰ ਤੇਜਾ ਸਿੰਘ ਜੀ ਦੱਸਦੇ ਹਨ ਕਿ ਸ਼੍ਰੋਮਣੀ ਕਮੇਟੀ ਵੱਲੋਂ ਜਾਰੀ ਕੀਤੇ ਜਾਂਦੇ ਐਲਾਨ ਸਾਈਕਲੋ ਸਟਾਈਲ ਕਰਵਾ ਕੇ ਇਤਵਾਰੀ ਪੁਰਸ਼ਾਂ ਦੇ ਹੱਥ ਟ੍ਰਿਬਿਊਨ ਦੇ ਦਫ਼ਤਰ ਭੇਜ ਦਿੱਤੇ ਜਾਂਦੇ ਜੋ ਉਸ ਅਖਬਾਰ ਵਿੱਚ 6 ਵਜੇ ਤੱਕ ਛਪ ਜਾਂਦੇ। ਸਰਕਾਰ ਦੇ ਐਲਾਨ ਇੱਕ ਦਿਨ ਪਿੱਛੋਂ ਅਪੜਦੇ ਉਹਦੇ ਵਿੱਚ ਬਾਅਦ ਵੀ ਛਪਦੇ। ਇਹਨਾਂ ਐਲਾਨਾਂ ਦੀ ਨਕਲ ਰੋਜ਼ ਦੀ ਰੋਜ਼ ਮਹਾਤਮਾ ਗਾਂਧੀ, ਸੀ ਐਫ ਐਂਡਰਿਊਸ ਆਦਿ ਨੂੰ ਆਪਣੀ ਥਾਂ 'ਤੇ ਪੁੱਜ ਜਾਂਦੀ। ਇਸ ਲਈ ਮਹਾਤਮਾ ਗਾਂਧੀ ਜੀ ਨੇ ਇਸ ਪਬਲਿਸਿਟੀ ਨੂੰ ਮੋਸਟ ਐਫੀਸ਼ੈਂਟ ਅਤਿ ਸਹਿਯੋਗ ਕਹਿ ਕੇ ਐਪਰੀਸ਼ੀਏਟ ਕੀਤਾ ਸੀ। ਪਬਲਿਸਿਟੀ ਦੀ ਸਹਿਯੋਗਤਾ ਦੀ ਇੱਕ ਹੋਰ ਕਹਾਣੀ ਪ੍ਰੋਫੈਸਰ ਨਿਰੰਜਨ ਸਿੰਘ ਦੀ ਕਲਮ ਤੋਂ ਇਉਂ ਬਿਆਨ ਹੁੰਦੀ ਹੈ। ਉਨੀ ਦਿਨੀ ਪੰਜਾਬ ਦੇ ਹੋਮ ਮਿਨਿਸਟਰ ਸਰ ਜਾਨ ਮੈਨਾਰਡ ਅਤੇ ਸੈਂਟਰ ਵਿੱਚ ਸਰ ਵਿਲੀਅਮ ਵਿਨਸੈਂਟ ਸਨ। ਸਰ ਵਿਨਸਟਨ ਨੇ ਸੈਂਟਰ ਦੀ ਅਸੈਂਬਲੀ ਵਿੱਚ ਗੁਰੂ ਕੇ ਬਾਗ ਦੇ ਮੁਤਲਕ ਬਿਆਨ ਦਿੱਤਾ। ਉਹ ਬਿਆਨ ਸਿਵਲ ਮਿਲਟਰੀ ਗਜ਼ਟ ਲਾਹੌਰ ਦੇ ਅੰਗਰੇਜ਼ੀ ਅਖਬਾਰ 'ਚ ਛਪਿਆ। ਬਿਆਨ ਨੂੰ ਪੜ੍ਹ ਕੇ ਅਖਬਾਰ ਨਾਲ ਲੈ ਕੇ ਪ੍ਰੋਫੈਸਰ ਰੁਚੀ ਰਾਮਸਾਨੀ ਅੰਮ੍ਰਿਤਸਰ ਸਾਡੇ ਦਫ਼ਤਰ ਪਹੁੰਚੇ ਸ਼੍ਰੋਮਣੀ ਕਮੇਟੀ ਦੇ। ਉਸ ਦਿਨ ਪ੍ਰੋਫੈਸਰ ਤੇਜਾ ਸਿੰਘ ਜੀ ਵੀ ਆਏ ਹੋਏ ਸਨ। ਉੱਥੇ ਬੈਠ ਕੇ ਸਰ ਵਿਲੀਅਮ ਵਿਨਸੈਂਟ ਦਾ ਬਿਆਨ ਬੜਾ ਧਿਆਨ ਨਾਲ ਪੜ੍ਹਿਆ ਗਿਆ ਅਤੇ ਵਿਚਾਰਿਆ ਗਿਆ। ਉਹਦੇ ਵਿੱਚ ਬੜੀਆਂ ਗਲਤ ਬਿਆਨੀਆਂ ਸਨ। ਫੈਸਲਾ ਕੀਤਾ ਕਿ ਇਸ ਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਹੈ ਅਤੇ ਅਸੈਂਬਲੀ ਦੇ ਸੈਸ਼ਨ ਦੇ ਖਤਮ ਹੋਣ ਤੋਂ ਪਹਿਲਾਂ ਸਾਡੇ ਜਵਾਬ ਦੀ ਕਾਪੀ ਹਰ ਇੱਕ ਮੈਂਬਰ ਨੂੰ ਪਹੁੰਚਾਉਣੀ ਚਾਹੀਦੀ ਹੈ। ਬੈਠ ਗਏ ਤਿੰਨੇ ਜਣੇ। ਜਵਾਬੀ ਬਿਆਨ ਬੜਾ ਸੋਹਣਾ ਬਣ ਗਿਆ। ਉਹਦੇ ਵਿੱਚ ਜੋ ਸੱਟਾਂ ਅਕਾਲੀਆਂ ਨੂੰ ਬੇਟੀ ਦੀਆਂ ਡਾਂਗਾਂ ਨਾਲ ਲੱਗਦੀਆਂ ਸਨ ਉਹਨਾਂ ਦਾ ਵੇਰਵਾ ਵੱਖੋ ਵੱਖਰੇ ਅੰਕੜੇ ਭਰੇ ਸਨ। ਜਮਾਤੀ ਡਾਕਟਰ ਨੂੰ ਬੇਨਤੀ ਕੀਤੀ ਕਿ ਉਹ ਇੱਕ ਇਹ ਅੰਕੜੇ ਝਟਪਟ ਆਪ ਇਕੱਠੇ ਕਰਨ ਤਾਂ ਕਿ ਉਹਨਾਂ ਦੀ ਗਲਤੀ ਦੀ ਕੋਈ ਗੁੰਜਾਇਸ਼ ਨਾ ਰਹੇ। ਰਾਤ ਦੇ 11 ਵਜੇ ਉਹ ਜਿਹੜੇ ਅੰਕੜੇ ਇਕੱਠੇ ਕਰਕੇ ਲਿਆਏ ਅਤੇ ਅਸਾਂ ਉਸ ਜਵਾਬੀ ਐਲਾਨ ਵਿੱਚ ਭਰ ਦਿੱਤੇ। ਫਿਰ ਪ੍ਰੈਸ ਵੱਲ ਗਏ, ਲੈ ਕੇ ਗਏ, ਪ੍ਰੈਸ ਬੁਲਾਇਆ, ਆਦਮੀ ਬੁਲਾਏ ਅਤੇ ਉਹ ਐਲਾਨ ਛਪਾਇਆ ਗਿਆ। 1 ਵਜੇ ਤੋਂ ਉੱਪਰ ਵਕਤ ਹੋ ਗਿਆ ਹੋਵੇਗਾ, ਪਰ ਉਹਨੇ ਦਿਨੀ ਰਾਤ ਦਿਨ ਦਾ ਕੌਣ ਖਿਆਲ ਕਰਦਾ ਸੀ। ਸ਼ਿਮਲੇ ਜਾਣ ਵਾਲੀ ਗੱਡੀ ਅੰਮ੍ਰਿਤਸਰ ਤੋਂ ਸਵੇਰੇ 3-4 ਵਜੇ ਚੱਲਦੀ ਸੀ। ਇੱਕ ਚੰਗੇ ਜ਼ਿੰਮੇਵਾਰ ਅਤੇ ਹੁਸ਼ਿਆਰ ਆਦਮੀ ਨੂੰ ਛਪੇ ਐਲਾਨ ਦੇ ਕੇ ਸ਼ਿਮਲੇ ਭੇਜ ਦਿੱਤਾ ਅਤੇ ਪੱਕੀ ਕੀਤੀ ਕਿ ਅਸੈਂਬਲੀ ਦੇ ਹਰ ਇੱਕ ਮੈਂਬਰ ਨੂੰ ਇਹਦੀ ਕਾਪੀ ਪਹੁੰਚਾਈ ਜਾਵੇ। ਹਕੂਮਤ ਨੂੰ ਚਿੱਤ ਚੇਤਾ ਹੀ ਨਹੀਂ ਸੀ ਕਿ ਉਹਨਾਂ ਦਾ ਐਲਾਨ ਦਾ ਕੋਈ ਜਵਾਬ ਦੇਵੇਗਾ ਅਤੇ ਇਤਨਾ ਮੂੰਹ ਤੋੜ ਅਤੇ ਇਤਨੀ ਛੇਤੀ। ਸਰ ਜਾਨ ਮੈਨਾਰਡ ਨੇ ਸਰਦਾਰ ਚੰਦਾ ਸਿੰਘ ਨੂੰ
दो तीन दिन पिछों कहा कि इस जवाबी ऐलान ने साड़िया अखियां खोल दतिया उते सानू पहली बार पता लगा कि सिखा दी बाह ही नहीं उन्होंने दिमाग भी साढ़े मुकाबले ते डटिया होया है। श्रोमणी कमेटी विदेशों में बैठे सिख वीरां नूं भी अपने ऐलाना दीयां कापियां भेज दिंदी अते ओह अपनी थां सरकार उत्ते जिहड़ा अखलाकी दबाव पीण लई पाण लई भूमि तैयार करदे। सिखां दा दूजा असारा अदारा जसूसी जिसनों अजकल इंटैलीजेंस कहिंदे हन भी बड़ा ही सहयोग सी। सरकार नूं अकाली लहर बारे मिंट मिंट बाद पहुँच दियां खबरां ते उहनां दियां अपणियां चालां जानण बारे जो साधन अकालिया नूं बनाया होया सी उस बारे प्रोफेसर रुचि राम सानी ने इउं लिखा है, मेरा यकीन है कि उस सरदार तेजा सिंह समुंदरी सरकारी अदारियां तो ठीक ठाक अते शीघर अंदरूनी सूचना लैण दा कोई साधन बनाया होया है। कुछ मौकिआं उत्ते इह सूचना श्रोमणी कमेटी नूं बड़ी लाभदायक सिद्ध होई। गुरु के बाग दे मोर्चे दे दौरान श्रोमणी कमेटी नूं इह रिपोर्ट मिली कि अमृतसर दे डिप्टी कमिश्नर नूं अपने साधना तो यह खबर मिली है कि गुरु के बाग जाण लई अमृतसर विच हर वेले अकालियां दे जिहड़े जथे दो दो तीन तीन हज़ार की गिनती विच मौजूद रहने सन वो किसे कारण लहर वलों निराश होकर घरां नूं मुड़ रहे सन। इस कड़ी सरकार सिरड़ी अकालिया नाल चल रही लड़ाई तो तंग आ के उन्हां दियां मंगां मन के उन्हां नाल किसे किस्म दा समझौता करन दी सोच रही सी। जदों ये खबर उपर शिमले विच कुछ अधिकारियों नूं मिली तां होम मिनिस्टर सर जान मैनार्ड ने जिले के हाकमां नूं लिख भेजा, चूंकि अकालिया विच फुट पै गई है अते लहर मरदी दिसदी है इसलिए अकालिया नाल समझौते की कोई गल ना की जाए। जदों ये खबर प्रधान जी सरदार तेजा सिंह समुंदरी जी पास पहुंची तो उन्हें पहला इसकी सदाकत का पता किया कि यह सच्चा सच है कि नहीं। खबर के ठीक सिद्ध होने पर वो कुछ जोश जहे नाल भर के उठ खलोते, जोश विच आउंदिया ही उन्होंने अगे कभी किसे नहीं सी डिठा इहो जिहा जोश। यह शायद पहला मौका सी कि उन्हें अपने नाल ते साथियों नूं कहा मैनू दो तीन दिन लई बाहर जाण की आग्या दिओ। इस संकट वाली घड़ी उन्हां दे इस तरह बाहर जाण दी कोई समझ ना आई। उन्होंने जंगी कौंसल दे उगे मैंबरां नाल गुप्त रूप विच शायद कोई गल कर ली होवे, पर बहुतियां नूं उन्हां दा बाहर जाण दा कारण दा पता नहीं सी। कुछ चिर पिछों इस दा राज खुलिया गुरु नानक देव जी दे जन्म दिवस दे नेड़े आउण ते अमृतसर विच मौजूद 2-2.5 हज़ार अकाली सिंघां ने श्रोमणी कमेटी पास घर नूं जाण अते अपने टब्बरां नूं ननकाने साहब के दर्शन कराने लई आग्या मंगी। उन्हें कहा कि ननकाना साहब के मेले पिछों असी छेती वापस आ जावांगे। श्रोमणी कमेटी ने 500 सिंह अमृतसर लई रख लए ते बाकियां नूं घर जाण की इजाजत दे दी। अकालियां दे इस तरह घर जाण उत्ते सरकार नूं फुट दा भुलेखा पिया सी। सरदार तेजा सिंह समुंदरी सरकार पास यह सिद्ध करना चाहते सन कि अकाली सिंघां उपर श्रोमणी कमेटी का कंट्रोल घटिया नहीं, यह पहला वाग ही बरकरार है। अमृतसरों सरदार तेजा सिंह समुंदरी जी सीधा ननकाना साहब पहुंचे तो उतों मेले पिछों अपने नाल 10 हज़ार सिंह ले आए, जिन्हें अमृतसर एक वड्डा जुलूस कढ़ के पंथ लई अपनी वफादारी जताई। अकाली सिंघां दे इस विखावे का सरकार उत्ते बड़ा असर होया। इस पिछों सरकार खम खान लग पई, उसनों यकीन हो गया कि श्रोमणी कमेटी का कंट्रोल सिंघां उपरों कटिया नहीं, सगों उसके कहे ते हजारा सिंह हर वेले कुर्बानी देने तैयार हैं। इस पिछों उसने समझौते वाली नीति धारण कर ली। हालत इस तरह पंथ के हक में हो जाने का सेहरा सब किसी ने सरदार तेजा सिंह समुंदरी के सिर रखा। घटनावां की लड़ी नूं मुड़ हाथ में लैंदियां 28 अगस्त वाले दिन वही मार कुटाई ने सिख लीडर खास करके सरदार तेजा सिंह समुंदरी नूं इह निश्चा करा दिता कि सरकार अध दर्जे की सख्ती वरत के सिखां नूं कुचलन ते उतर आई है। उन्हां नूं सिख जनता दीयां कुरबानियां अते अपने पंथ की सच्चाई बारे कोई शंका नहीं सी। सरकार केवल सख्ती ही नहीं कर रही सी, अकालियां बारे कई तरह दीयां गलत बयानियां भी कर रही सी। इस गल नूं उन्हां वड्डे पैमाने उत्ते पबलिसिटी करके रोकण दा जतन किया। उन्हां वल्लों हर रोज़ निकलदे ऐलान का जिक्र पिछे आप जी नाल हो गया है। इन्हां ऐलानां विच ਉਹ ਨਾ ਕੇਵਲ ਖਬਰਾਂ ਦਿੰਦੇ ਸਗੋਂ ਸਰਕਾਰ ਵੱਲੋਂ ਜਾਰੀ ਕੀਤੇ ਗਏ ਐਲਾਨਾਂ ਦਾ ਪਾਜ ਵੀ ਉਘੇੜਦੇ।
पर इन्हां विच कुछ काफ़ी नहीं सी। उन्हां इस लई वड्डे वड्डे नेतावां दी हमदर्दी हासिल करन जरूरी समझिया। इस लई उन्हां 28 अगस्त वाले दिन एक बड़ी दर्द भरी अपील कौम दे भारती नेतावां दे नाल जारी की। उस विच उन्होंने लिखिया और मैं कोट कर रहा, सिख उपर आई इस बिपदा की घड़ी विच असी आप पासों केवल यह आस रखते हाँ कि तुसी इत्थे आओगे अते गुरु का बाग विच आदर्श रूप विच चल रहे साढ़े शांतमई सत्याग्रह नूं देखोगे ते इस तरह चालाक नौकरशाही वालों साड़ी लहर संबंधी कीतियां जाण वालियां गलत बयानियां की संभावना नूं घटाओगे। इस अपील का असर बहुत होया। अखबारां दे कुछ नुमाइंदे सारे हालत अपनी अखां नाल देखण लई गुरु का बाग पहुंचे। पंजाब कांग्रेस कमेटी वालों प्रोफेसर रुचि रामसानी अते मियाँ फजल दीन आए। ये जो मैं वृतांत आप जी ने दस रहा हाँ ये रुचि रामसानी जी की किताब है स्ट्रगल फॉर रिफॉर्म इन सिख श्राइन उसके पन्ना 37 और 39 के उपर ये दर्ज है। और उन्होंने नाल नाल ही कई डॉक्टर ते होर सेवादार भी जख्मियों की सहायता लई आए। 31 अगस्त नूं गड़गा जे अकाली जथे दे 130 सिंघां की मार कुटाई पशुआं वांग की गई। इस मार कुटाई नूं कैप्टन गोपाल सिंह भागोवालिया MLC प्रिंसीपल जोत सिंह जी अते होरना सैकड़े दर्शकों ने अपनी अखी देखिया। गुरु के बाग की मार कुटाई की खबर सुन के पंडित मदन मोहन मालविया 2 सितंबर नूं अमृतसर पहुंचे। श्री दरबार साहब होके जदों वो गुरु का बाग मार कुटाई वाली थां ते अपड़े तो मार कुटाई हो चुकी सी। उस दिन मार कुटाई अते बेरहमी नाल होई सी। पुलिस ने ढिड सिर छाती अते गुप्त अंगा तक ते लाठियां मारियां सन। कई सिंह बेहोश हो गए। जड़ा उठिया उसनू फिर मारिया गया। जथे दे जख्मी ते बेहोश सिंघां नू दाड़ियां केसां लत्तां तों फड़ के सड़क दे दोहीं पासी अते खेतां विच पानी अते चिकड़ विच सुट्टिया गया। उस दिन पुलिस ने एक ढोल वाला लियांदा होया सी। वो ढोल वजांदा सी ते पुलिस मार कुटाई करी जांदी सी। जदों मालविया जी आए तां जथे दे बहुत सारे आदमी बेहोश सन। मालविया जी उन्होंने देख के बड़े दुखी होए। उन्होंने अखां अथरुआं नाल भर आईयां। कई दे मूँह उन्हां आप अपने रुमाल नाल पूंजे। 3 सितंबर अते 4 सितंबर की मार कुटाई मालविया जी ने फिर अपनी अखी देखी। वो इस तो बहुत प्रभावित होए। उन्होंने सदे अते अकाली लीडरां दी अपील ते हिंदुस्तान भर के होर भी बहुत सारे लीडर सारे हालत अखी वेखण लई अमृतसर पहुंचे। पंजाब विचों तो शायद ही कोई लीडर पिछे रहा होवे। पंजाबों बाहर जो लीडर इस मौके पर अमृतसर पहुंचे उन्होंने हकीम अजमल खां, मिस्टर CF एंड्रयूज, स्वामी सरदानंद, मियाँ कफायतुल्ला अते पंडित मालविया जी के ना खास तौर पर लैण योग हैं। प्रेस प्रतिनिधियों विच पंडित मतीलाल नहरू के अखबार इंडिपेंडेंट इलाहाबाद का मिस्टर GA सुंदरम भी उत्थे पहुंचया। ये सधारण जे मनुख वालों इन्नी शक्तिशाली सरकार के विरुद्ध एडा वड्डा मोर्चा लगा वेख के हैरान रह गया। एक दिन ये निरंजन सिंह जी नूं कहन लगा कि मैं बड़ा ही अचंभित हाँ, तुसी सारे आगू मैनूं औसत दर्जे के आदमी ही नज़र आउंदे हो, फिर एडा वड्डा मोर्चा ते इन्नी जथेबंदी किस तरह चल रही है। प्रोफेसर निरंजन सिंह जी कहन लगे, साड़ी श्रद्धा अनुसार ये सब कुछ गुरु ही चला रहा है। हर एक सिपाही है, उहदे जीवन विच पूरा डिसिपलिन है अते उहदे हिरदे विच कौम लई अत्यंत दर्द है। उहदे उत्ते कुरबान होण लई अनोखी लगन है। श्री सुंदरम सिख कौम दे इस डिसिपलिन तों बहुत प्रभावित होया अते उसने अपने सरकार दे झूठ दा चंगा पाज खोलिया। पर सब नालों वधाई वध सहाई मिस्टर CF एंड्रयूज सिद्ध होया। उह इक देवता स्वरूप मिशनरी सी। उसने 12 सितंबर वाले दिन सिंघां दी मार कुटाई अपनी अखी वेखी अते अत दर्द भरे लेख अंग्रेजी विच लिखे जिहड़े हिंदुस्तान दीआं सारीआं अखबारां अते इंग्लैंड दीआं अखबारां विच छपे। इन्हां लेखां ने पंजाब दी हकूमत दा मूँह काला कर दिता। अकालियां नाल हमदर्दी वढ़ाउण लई आगू सब पासे आउणे शुरू हो गए। कांग्रेस वर्किंग कमेटी दी
ਉਚੇਚੀ ਇਕੱਤਰਤਾ ਬੁਲਾਈ ਗਈ ਜਿਸ ਮੌਕੇ ਤੇ ਸ੍ਰੀ ਨਿਵਾਸ ਆਇੰਗਰ ਪੰਡਿਤ ਮੋਤੀ ਲਾਲ ਨਹਿਰੂ ਮਿਸਟਰ ਵੀ ਜੇ ਪਟੇਲ ਲਾਲਾ ਜਮਨਾ ਲਾਲ ਬਜਾਜ ਬਾਬੂ ਰਜਿੰਦਰ ਪ੍ਰਸਾਦ ਮਿਸਟਰ ਟੀ ਪ੍ਰਕਾਸ਼ਮ ਆਦਿ ਆਏ ਤਾਂ ਉਹਨਾਂ ਸਾਰੇ ਮਸਲੇ ਦੀ ਖੋਜ ਕੀਤੀ ਸਰਕਾਰੀ ਜ਼ੁਲਮ ਤੇ ਨੰਗਾ ਹੋਣ ਤੇ ਸਰਕਾਰ ਨੇ ਹਾਰ ਕੇ ਮਾਰਕ ਟਾਈ ਬੰਦ ਕਰ ਦਿੱਤੀ ਅਤੇ 13 ਸਤੰਬਰ ਤੋਂ ਪਿੱਛੋਂ ਗ੍ਰਿਫਤਾਰੀਆਂ ਦੀ ਨੀਤੀ ਆਰੰਭ ਕੀਤੀ ਇਹ ਨੀਤੀ ਕੋਈ 2 ਮਹੀਨੇ ਚੱਲੀ 17 ਨਵੰਬਰ ਨੂੰ 1922 ਨੂੰ ਸਰ ਗੰਗਾ ਰਾਮ ਨੇ ਸਰਕਾਰ ਨੂੰ ਇਸ ਕੁੜਕੀ ਵਿੱਚੋਂ ਕੱਢਿਆ ਉਸ ਗੁਰੂ ਕੇ ਬਾਗ ਦੀ ਜ਼ਮੀਨ ਠੇਕੇ ਉੱਤੇ ਲੈ ਕੇ ਅਫਸਰਾਂ ਨੂੰ ਲਿਖ ਦਿੱਤਾ ਕਿ ਮੈਨੂੰ ਪੁਲਿਸ ਦੀ ਲੋੜ ਨਹੀਂ ਤੇ ਆਪਣੇ ਵੱਲੋਂ ਅਕਾਲੀਆਂ ਨੂੰ ਗੁਰੂ ਕੇ ਬਾਗ ਵਿੱਚੋਂ ਲੱਕੜੀਆਂ ਕੱਟਣ ਦੀ ਖੁੱਲ ਦੇ ਦਿੱਤੀ ਗੁਰੂ ਕੇ ਬਾਗ ਦਾ ਮੋਰਚੇ ਦੇ ਕੈਦੀ ਕੈਮਲਪੁਰ ਅਟਕ ਤੇ ਅੰਬਾਲਾ ਜੇਲ੍ਹ ਵਿੱਚ ਰੱਖੇ ਜਾਂਦੇ ਸਨ ਇੱਥੇ ਕੈਦੀਆਂ ਨਾਲ ਜੋ ਸਖਤੀਆਂ ਹੁੰਦੀਆਂ ਉਹ ਬੇਟੀ ਦੀ ਮਾਰ ਨੂੰ ਵੀ ਭੁਲਾ ਦਿੰਦੀਆਂ ਰੋਟੀ ਖਰਾਬ ਆਟੇ ਵਿੱਚ ਰੇਤਾ ਦਾਲ ਭਾਜੀ ਨਾਕਸ ਟੋਇਲਟ ਉੱਪਰ ਪਾਬੰਦੀਆਂ ਖੜੀਆਂ ਹੱਥ ਕੜੀਆਂ ਤੇ ਡੰਡਾ ਬੇੜੀਆਂ ਅਤੇ ਗੱਲ ਉੱਤੇ ਬੈਂਤਾਂ ਦੀ ਸਜ਼ਾ ਬੜੀਆਂ ਆਮ ਗੱਲਾਂ ਸਨ ਅਕਾਲੀਆਂ ਉੱਪਰ ਜ਼ੁਲਮ ਢਾਉਣ ਵਿੱਚ ਅਵਲ ਦਰਜੇ ਦਾ ਬਦਨਾਮ ਦਰੋਗਾ ਗੋਕਲ ਚੰਦ ਵੀ ਸੀ ਇਸਨੇ ਪਹਿਲਾਂ ਅਟਕ ਜੇਲ੍ਹ ਵਿੱਚ ਅਤੇ ਫਿਰ ਮੁਲਤਾਨ ਜੇਲ੍ਹ ਵਿੱਚ ਕੈਦੀਆਂ ਉੱਪਰ ਨਾ ਬਿਆਨ ਕੀਤੀਆਂ ਜਾ ਸਕਣ ਵਾਲੀਆਂ ਮੁਸੀਬਤਾਂ ਤਾਈਆਂ ਸਨ ਜਿਸ ਕਾਰਨ ਬਹੁਤੇ ਕੈਦੀ ਤਰ੍ਹਾਂ ਤਰ੍ਹਾਂ ਦੇ ਰੋਗਾਂ ਵਿੱਚ ਗ੍ਰਸਤ ਹੋ ਗਏ ਤੇ ਕਈ ਚਲਾਣਾ ਵੀ ਕਰ ਗਏ ਗੁਰੂ ਕੇ ਬਾਗ ਦੇ ਮੋਰਚੇ ਸੰਬੰਧੀ ਮਹੰਤ ਨਾਲ ਸਮਝੌਤਾ ਕਰ ਲੈਣ ਬਾਰੇ ਵਿਚਾਰ ਕਰਨ ਲਈ ਇੱਕ ਵਾਰ ਟੈਲੀਫੋਨ ਰਾਹੀਂ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਜੇਲ੍ਹ ਵਿੱਚ ਬੁਲਾਇਆ ਗਿਆ ਉੱਥੇ ਸਰਦਾਰ ਮਹਿਤਾਬ ਸਿੰਘ ਆਦਿ ਲੀਡਰ ਵੀ ਮੌਜੂਦ ਸਨ ਕਮੇਟੀ ਵੱਲੋਂ ਸਰਦਾਰ ਤੇਜਾ ਸਿੰਘ ਸਮੁੰਦਰੀ ਗਏ ਉੱਥੇ ਤਹਿਸੀਲਦਾਰ ਸਰ ਬੇਅੰਤ ਸਿੰਘ ਮਹੰਤ ਸੁੰਦਰ ਦਾਸ ਆਦਿ ਹਾਜ਼ਰ ਸਨ ਤਹਿਸੀਲਦਾਰ ਸਾਹਿਬ ਨੇ ਕਿਹਾ ਕਿ DC ਸਾਹਿਬ ਨੇ ਮੈਨੂੰ ਸਮਝੌਤੇ ਲਈ ਭੇਜਿਆ ਹੈ ਇਸ ਲਈ ਕਿਰਪਾ ਕਰਕੇ ਸਮਝੌਤਾ ਕਰ ਲਓ ਸਰ ਤੇਜਾ ਸਿੰਘ ਸਮੁੰਦਰੀ ਜੀ ਨੇ ਅੱਗੋਂ ਕਿਹਾ ਸਮਝੌਤਾ ਅਸੀਂ ਕਿਸ ਗੱਲ ਤਾਂ ਕਰੀਏ ਆਪਣੇ ਹੱਕ ਮੁਜਬ ਅਸੀਂ ਪਹਿਲਾਂ ਵੀ ਗੁਰੂ ਕੇ ਬਾਗ ਵਿੱਚੋਂ ਲੱਕੜਾਂ ਫੜਦੇ ਤੇ ਦੀਵਾਨ ਲਾਉਂਦੇ ਸਾਂ ਹੁਣ ਵੀ ਲਾਉਣਾ ਹੈ ਇਸ ਵਿੱਚ ਸਾਡਾ ਕੀ ਕਸੂਰ ਹੈ ਅਸੀਂ ਵੱਧ ਦਿਆਨਤੀ ਨਹੀਂ ਕਰਦੇ ਨਾ ਹੀ ਆਪਣਾ ਹੱਕ ਛੱਡਦੇ ਹਾਂ ਤਹਿਸੀਲਦਾਰ ਨੇ ਉਹਨਾਂ ਪਾਸੋਂ ਸਮਝੌਤੇ ਦੀਆਂ ਸ਼ਰਤਾਂ ਪੁੱਛੀਆਂ ਸਮੁੰਦਰੀ ਸਾਹਿਬ ਨੇ ਕਿਹਾ ਸਾਡੀਆਂ ਸ਼ਰਤਾਂ ਹਨ ਕਮੇਟੀ ਪਹਿਲੇ ਵਾਂਗ ਹੀ ਗੁਰੂ ਕਾ ਬਾਗ ਦੀ ਪੌਏ ਵਿੱਚ ਜਿਹੜਾ ਹੈ ਐਜ਼ ਏ ਮੈਟਰ ਆਫ ਰਾਈਟ ਆਪਣੇ ਹੱਕ ਵਜੋਂ ਲੱਕੜੀਆਂ ਵੱਢਿਆ ਕਰੇ ਦੀਵਾਨ ਲਗਾਇਆ ਕਰੇਗੀ ਜਥੇ ਭੇਜਣ ਦੀ ਕੋਈ ਲੋੜ ਨਾ ਰਹੇ ਤਹਿਸੀਲਦਾਰ ਨੇ ਇਹਨਾਂ ਸ਼ਰਤਾਂ ਦੀ ਨਕਲ ਮਨਜ਼ੂਰੀ ਲਈ DC ਅੰਮ੍ਰਿਤਸਰ ਨੂੰ ਭੇਜੀ ਪਰ DC ਨੇ ਲਫ਼ਜ਼ ਜਿਹੜਾ ਹੈ ਐਜ਼ ਏ ਮੈਟਰ ਆਫ ਰਾਈਟ ਮਨਜ਼ੂਰ ਨਾ ਕੀਤਾ ਅਤੇ ਇਸ ਲਈ ਸਮਝੌਤਾ ਨਾ ਹੋ ਸਕਿਆ 13 ਅਪ੍ਰੈਲ 1923 ਦੀ ਵਿਸਾਖੀ ਦੇ ਤੋਂ 2 ਦਿਨ ਪਹਿਲਾਂ ਅਚਾਨਕ ਹਿੰਦੂ ਮੁਸਲਿਮ ਫਸਾਦ ਸ਼ੁਰੂ ਹੋ ਗਿਆ ਗੁਰੂ ਕੇ ਬਾਗ ਦੇ ਮੋਰਚੇ ਸਮੇਂ ਇਹਨਾਂ ਦੋਹਾਂ ਕੌਮਾਂ ਨੇ ਅਕਾਲੀਆਂ ਨਾਲ ਮਿਲਵਰਤਨ ਕੀਤੀ ਸੀ ਸਰਕਾਰ ਇਸ ਟੇਕੇ 'ਤੇ ਹੱਕੀ ਬੱਕੀ ਰਹਿ ਗਈ ਜਿਉਂ ਹੀ ਫਸਾਦ ਸ਼ੁਰੂ ਹੋਇਆ ਸਰਦਾਰ ਤੇਜਾ ਸਿੰਘ ਸਮੁੰਦਰੀ ਮਾਸਟਰ ਤਾਰਾ ਸਿੰਘ ਆਦਿ ਅਕਾਲੀ ਆਗੂਆਂ ਨੇ ਮੌਕੇ ਦੀ ਨਜ਼ਾਕਤ ਨੂੰ ਉਤਾੜਦੇ ਹੋਏ ਆਪਣੇ ਵਲੰਟੀਅਰ ਭੇਜ ਕੇ ਇਹਨਾਂ ਫਸਾਦਾਂ ਨੂੰ ਰੋਕਣ ਦਾ ਸਿਰ ਤੋੜ ਯਤਨ ਕੀਤਾ ਜ਼ਿਲ੍ਹੇ ਦੇ ਹਾਕਮ ਅਜੇ ਅਵੇਸਲੇ ਹੀ ਬੈਠੇ ਸਨ ਅਮਨ ਲਈ ਵਲੰਟੀਅਰ ਭੇਜਣ ਪਿੱਛੋਂ ਸ਼੍ਰੋਮਣੀ ਕਮੇਟੀ ਨੇ DC ਡੰਨਟ ਨੂੰ ਲਿਖਿਆ ਕਿ ਅਸੀਂ ਅਮਨ ਕਾਇਮ ਕਰਨ ਲਈ 200 ਅਕਾਲੀ ਵਲੰਟੀਅਰ ਦੇ ਸਕਦੇ ਹਾਂ ਤੁਸੀਂ ਜਿੱਥੇ ਚਾਹੋ ਸੇਵਾ ਲੈ ਲਓ ਡੰਟਨ ਨੇ ਇਸ ਪੇਸ਼ਕਸ਼ ਨੂੰ ਜੀ ਆਇਆ ਕਿਹਾ ਅਗਲੇ ਦਿਨ DC ਨੇ ਇਸ ਮਤਲਬ ਦਾ ਇੱਕ ਨੋਟ ਲਿਖ ਭੇਜਿਆ ਕਿ ਉਹ ਨਿਮਕ ਮੰਡੀ ਦੇ ਕਟੜਾ ਕਰਮ ਸਿੰਘ ਵਿੱਚ ਕਮੇਟੀ ਦੀ ਮਦਦ ਲੈ ਕੇ ਖੁਸ਼ ਹੋਵੇਗਾ ਸਰਕਾਰ ਭਾਵੇਂ ਇਹ ਸਹਾਇਤਾ ਲੈਣਾ ਨਹੀਂ ਸੀ ਚਾਹੁੰਦੀ ਫਿਰ ਵੀ DC ਸਮਝਦਾ ਸੀ ਕਿ ਫਸਾਦ ਹਟਾਉਣ ਵਿੱਚ ਸਿੱਖ ਵਲੰਟੀਅਰ ਸ਼ਲਾਘਾਯੋਗ ਕੰਮ ਕਰ ਰਹੇ ਹਨ ਉਹ ਰਾਤ ਨੂੰ ਘੋੜਿਆਂ 'ਤੇ ਚੜ੍ਹ ਕੇ ਬਾਜ਼ਾਰਾਂ ਵਿੱਚ ਘੁੰਮਦੇ ਅਤੇ ਜ਼ਖਮੀਆਂ ਨੂੰ ਚੁੱਕ ਕੇ ਇਲਾਜ ਲਈ ਅਕਾਲੀਆਂ ਦੇ ਬਾਗ ਵਿੱਚ ਲੈ ਜਾਂਦੇ ਉਹਨਾਂ ਦੀ ਮਦਦ ਮਿਲਣ ਉਪਰੰਤ ਕੋਈ ਵਾਰਦਾਤ ਨਾ ਹੋਈ ਅਤੇ ਫਸਾਦ ਰੁਕ ਗਿਆ ਫਸਾਦ ਰੁਕਣ ਉੱਤੇ ਸ਼੍ਰੋਮਣੀ ਕਮੇਟੀ ਨੇ ਹਿੰਦੂ ਮੁਸਲਮਾਨਾਂ ਵਿੱਚ ਪਹਿਲਾ ਵਰਗੇ ਹਾਲਾਤ ਪੈਦਾ ਕਰਨ ਲਈ ਟਾਊਨ ਹਾਲ ਅੰਮ੍ਰਿਤਸਰ ਵਿਖੇ 14 ਅਪ੍ਰੈਲ 1923 ਨੂੰ 60 ਮੁਖੀ ਹਿੰਦੁਸਤਾਨੀ ਹਿੰਦੂ ਮੁਸਲਮਾਨ ਨੇਤਾਵਾਂ ਦੀ ਇੱਕ ਕਾਨਫਰੰਸ ਬੁਲਾਈ ਜਿਸ ਦਾ ਪ੍ਰਧਾਨ ਸਰਬਸੰਮਤੀ ਨਾਲ ਸਰਦਾਰ ਤੇਜਾ ਸਿੰਘ ਸਮੁੰਦਰੀ ਜੀ ਨੂੰ ਚੁਣਿਆ ਗਿਆ ਉਸ ਕਾਨਫਰੰਸ ਵਿੱਚ ਸੁਧਾਰ ਲਈ ਵਿਚਾਰ ਕਰਕੇ ਇੱਕ 3 ਮੈਂਬਰੀ ਕਮੇਟੀ ਬਣਾਈ ਉਸ ਦਿਨਾਂ ਵਿੱਚ ਹੀ ਬੱਬਰ ਅਕਾਲੀਆਂ ਨੇ ਕੌਮ ਘਾਤਕਾਂ ਨੂੰ ਸੋਧਣਾ ਸ਼ੁਰੂ ਕਰ ਦਿੱਤਾ ਇਸ ਦਾ ਸਰਕਾਰ ਨੂੰ ਬੜਾ ਫਿਕਰ ਪਿਆ ਉਹ ਅਕਾਲੀਆਂ ਨੂੰ ਬੱਬਰ ਅਕਾਲੀਆਂ ਤੋਂ ਨਿਖੇੜਨਾ ਚਾਹੁੰਦੀ ਸੀ ਇਸ ਕਰਕੇ ਸਰਕਾਰ ਨੇ ਇੱਕ ਪਾਸੇ ਬੱਬਰ ਅਕਾਲੀਆਂ ਦੇ ਖਿਲਾਫ ਲੱਕ ਬੱਧਾ
ਤੇ ਦੂਜੇ ਪਾਸੇ ਅਕਾਲੀ ਕੈਦੀਆਂ ਨੂੰ ਇਹ ਬਹਾਨਾ ਬਣਾ ਕੇ ਰਿਹਾ ਕਰ ਦਿੱਤਾ ਕਿ ਅਕਾਲੀਆਂ ਨੇ ਉਸ ਸਮੇਂ ਹਿੰਦੂ ਮੁਸਲਿਮ ਫਸਾਦ ਨੂੰ ਰੋਕਣ ਵੀ ਸਰਕਾਰ ਦੀ ਬਹੁਤ ਮਦਦ ਕੀਤੀ ਸੀ। ਸ਼੍ਰੋਮਣੀ ਕਮੇਟੀ ਦੇ ਸਰਦਾਰ ਮਹਿਤਾਬ ਸਿੰਘ ਆਦਿ ਮੁਖੀਆਂ ਨੂੰ 14 ਮਾਰਚ 1923 ਨੂੰ ਰਿਹਾ ਕਰ ਦਿੱਤਾ ਗਿਆ, ਪਰ ਆਮ ਰਿਹਾਈ ਲਈ ਰਿਹਾਈ 29 ਅਪ੍ਰੈਲ ਨੂੰ ਹੋਈ ਤੇ 3 ਮਈ 1923 ਤੱਕ ਸਾਰੇ ਸਿੰਘ ਜੇਲ੍ਹਾਂ ਵਿੱਚੋਂ ਛੁੱਟ ਕੇ ਅੰਮ੍ਰਿਤਸਰ ਪਹੁੰਚ ਗਏ। ਗੁਰੂ ਕੇ ਬਾਗ ਦਾ ਮੋਰਚਾ ਸਿੱਖ ਇਤਿਹਾਸ ਦੀ ਬੇਨਜ਼ੀਰ ਘਟਨਾ ਹੈ। ਇਸ ਦੇ ਮੁਗਲ ਕਾਲ ਵਿੱਚ ਸਿੱਖਾਂ ਦੀਆਂ ਕੁਰਬਾਨੀਆਂ ਦੀ ਯਾਦ ਇੱਕ ਵਾਰ ਫਿਰ ਤਾਜ਼ਾ ਕਰਾ ਦਿੱਤੀ। ਦੁਨੀਆ ਸਿੱਖ ਪੰਥ ਦੇ ਸਿਰੜ ਤੇ ਕੁਰਬਾਨੀ ਨੂੰ ਮੰਨ ਗਈ। ਆਲ ਇੰਡੀਆ ਪੱਧਰ ਦੇ ਲੀਡਰਾਂ ਨਾ ਕੇਵਲ ਸਿੱਖਾਂ ਦਾ ਸਨਮਾਨ ਹੀ ਕਰਨ ਲੱਗ ਪਏ, ਸਗੋਂ ਉਹਨਾਂ ਨੂੰ ਆਪਣੇ ਨਾਲ ਜੋੜਨ ਦੇ ਅਭਿਲਾਸ਼ੀ ਵੀ ਹੋ ਗਏ। ਸਭ ਤੋਂ ਪਹਿਲਾਂ ਉਹਨਾਂ ਦੀ ਨਜ਼ਰ ਸਰਦਾਰ ਤੇਜਾ ਸਿੰਘ ਸਮੁੰਦਰੀ ਤੇ ਗਈ ਤੇ ਉਹਨਾਂ ਇਹਨਾਂ ਨੂੰ ਆਲ ਇੰਡੀਆ ਕਾਂਗਰਸ ਦੀ ਵਰਕਿੰਗ ਕਮੇਟੀ ਦਾ ਮੈਂਬਰ ਚੁਣਿਆ। ਪਰ ਇਸ ਦਾ ਉਲੇਖ ਕਿਤੇ ਬਾਅਦ ਵਿੱਚ ਕੀਤਾ ਜਾਏਗਾ। ਅੱਜ ਦੀ ਵਿਚਾਰ ਨੂੰ ਇੱਥੇ ਹੀ ਮੈਂ ਵਿਸ਼ਰਾਮ ਦੇਣਾ ਵਾਂ, ਔਰ ਸਾਰੇ ਵੀਰਾਂ ਔਰ ਭੈਣਾਂ ਨੇ ਇਹ ਦੇਖ ਲਿਆ ਹੋਏਗਾ ਕਿ ਇਸ ਮੋਰਚੇ ਦੇ ਦੌਰਾਨ ਔਰ ਪਿਛਲੇ ਮੋਰਚਿਆਂ ਦੇ ਦੌਰਾਨ ਜੋ ਨੀਤੀ ਔਰ ਜੋ ਦਲੇਰੀ ਔਰ ਜੋ ਦੂਰ ਦ੍ਰਿਸ਼ਟੀ ਤੇਜਾ ਸਿੰਘ ਸਮੁੰਦਰੀ ਜੀ ਨੇ ਦਿਖਾਈ ਸੀਗੀ, ਔਰ ਉਸਦਾ ਹੀ ਕਾਰਨ ਸੀ ਕਿ ਉਹਨਾਂ ਨੂੰ ਹਰਮਨ ਪਿਆਰਾ ਨੇਤਾ ਜਿਹੜਾ ਮੰਨਿਆ ਜਾਂਦਾ ਸੀ, ਔਰ ਉਹਨਾਂ ਦੀ ਕੁਰਬਾਨੀਆਂ ਸਦਕਾ ਹੀ ਉਹਨਾਂ ਨੂੰ ਨਾਂ ਦੇ ਉੱਪਰ ਅੰਮ੍ਰਿਤਸਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜੋ ਹੈੱਡਕੁਆਟਰ ਹੈ ਉਹਨਾਂ ਦੇ ਨਾਂ ਦੇ ਉੱਪਰ ਇਹ ਬਣਿਆ ਹੋਇਆ ਹੈ। ਤੋ ਅਸੀਂ ਅੱਜ ਉਹਨਾਂ ਦੀ ਇਸ ਯਾਦ ਨੂੰ ਤਾਜ਼ਾ ਕਰਦੇ ਹੋਏ ਉਹਨਾਂ ਦੀਆਂ ਕੁਰਬਾਨੀਆਂ ਨੂੰ ਜਿਹੜਾ ਹੈ ਨਤਮਸਤਕ ਹੁੰਦੇ ਹਾਂ, ਔਰ ਉਮੀਦ ਕਰਦੇ ਹਾਂ ਕਿ ਉਹਨਾਂ ਦੇ ਜੀਵਨ ਤੋਂ ਅਸੀਂ ਸਾਰੇ ਹੀ ਪ੍ਰੇਰਣਾ ਲਵਾਂਗੇ ਤੇ ਕੌਮ ਦੀ ਸੇਵਾ ਵਾਸਤੇ ਅਸੀਂ ਵੀ ਲੱਕ ਬੰਨ ਲਵਾਂਗੇ। ਅੱਜ ਦੇ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਆਪਸ ਵਿੱਚ ਖਿਮਾ ਮੰਗਦਾ ਹੋਇਆ ਫਤਿਹ ਬੁਲਾਉਣਾ ਹਾਂ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।